जय गुरुदेव, जय पी। मैं राम चाहल लैके आया थोड़े लिए प्रोग्राम भख दे मसले। सब तो पहला सारे क्रिसमस की बहुत बहुत बधाई होवे और जय गुरुदेव जय पी। मेरे नाल हर बार की तरह दो वंत भगवंत सिंह जी ते कुलवंत सिंह जी। हाँ जी, जय गुरुदेव जय भीम। सारे सत श्री अकाल, सारे ही क्रिसमस दियाँ बहुत बहुत बधाई। निघा स्वागत जी थोड़ा। थैंक यू बहुत बहुत मेहरबानी। साढ़े वालों भी, भगवान सिंह वालों भी आप सब नूं क्रिसमस दियाँ मुबारक। जिहड़े मेरे दोस्त मना रहे ने, तो छुट्टियाँ कट रहो, मौजा करो, खुश रहो। बहुत मेहरबानी प्यार दर्शकों। जिवें कि हर वार असीं तुहानूं वीरवार नूं लाइव मिलते हैं, इस बार असीं तुहानूं सीधा नहीं टक्करांगे, रिकॉर्डिंग हो के आवांगे। सो इसलिए कोई कॉल की भी गल नहीं कर सकते भी कॉल कर लो सानूं, जे कॉल दी ट्राई भी ना करियो क्योंकि लाइव प्रोग्राम है। मैं एक गल होर भी दसदा जावां कि अगला जिहड़ा साडा प्रोग्राम होएगा वह मनीषा के कातलों मिली हुई सज़ा बारे होगा। पूरे का पूरा तकरीबन पूरे का पूरा प्रोग्राम, क्योंकि भारत सरकार ने इस तरीके दे नाल उसनू फस्ट ट्रैक पर पा के मनीषा के कातलों सज़ा दवाई है। उसके बारे असं अगली बार गल करांगे। अज जिहड़ा साढ़े बहुत सारे मसले ने, खास करके किसानी मसला जिहड़ा पूरे भारत का मसला इस वेले, वह किसी एक खिते का ना होके पूरे भारत की गल चल रही है, उस बारे भी करांगे। पर उस तो पहला असं अपने घर के मसले बचा लिए जी। बिल्कुल जी, डोबर के उत्ते कोई 3000 तो वध ट्रक खड़े हुए ने और 30 मील तक दी उदी मन्या गया वे 30 मील तक उन्होंने लाइन लगी हुई है। यूरोप जदों कुछ दिनों चंद क दिनों यूरोप के बिचों इंग्लैंड बहर हूँ जा रहा सी और एक नवे वायरस का ऐलान हो गया भाई। सिर्फ यूके दे विच एक नवा वायरस आ गया जिहदे करके यूरोप ने फ्लैटां लैणियां और फैरियां नूं लैणा बंद कर दिता। इत्थों तक जदों किसी देश कोई समस्या आउंदी आ उस देश दे नागरिकां नूं सब तो पहला कढ़िया जांदा। इस नूं भी पहल ना दिंदे हुए यूरोप ने, फ्रांस ने जां होर कंट्रियां ने आपो अपने लोगों नूं लैणा, ट्रकां वाले लोगों नूं लैणा भी मुनासिब नहीं समझा। की कारण ने सब तो पहला चलदे आ कुलवंत जी। हाँ जी चाह जी, ये जी ये घटना हुण जी रीसेंटली वापरी आ जी, भी जिस तरह के गवर्नमेंट ने कहा कि जो वायरस आ ये चेंज हो चुके आ जी। सो उहदे नाल जी इन्होंने रीसेंटली ये कह दिता कि फेरीज भी बंद कर दित्तियां, देखो फ्लाइट्स बंद कर दित्तियां जी, एमरजेंसी ये घोषित कर दित्ती भी जिदा जिहड़े भी बाहरों आ रहे आ वो ना साडी कंट्री दे विच आ सकते आ ते ना ही इत्थों जा सकते आ। कुछ कु कंट्रियां लई फ्लाइटां जिहड़ियां हैगियां आ वो चल रही आ मेरे ख्याल एमरजेंसी, पर जो बहुतियां आ वो इन्हां ने बंद कर दित्तियां गईआं। उन्हां दे विच कंट्रियां बहुत सारियां जिहड़ियां आ वो दस दित्तियां आ भी इन्हां कंट्रियां तो जिहड़े लोग आ साडी कंट्री च ना आउण। ते नाल जिहड़ी फैरी आ वो भी सानूं सारिआं नूं पता कि फैरी दे बंद होण दे नाल जिहड़ा हज़ारां मील जिहड़ा लम्मा आ वो ट्रैफिक है जो जाम हो चुके हैं, तो ट्रक कि लाइना के खड़े आ। कुलवंत जी, इतने एक होर सवाल निकल आता भगवंत जी। हाँ जी, जिहड़े कुछ कंट्रियां बंद कर दिता बई भारत नूं नहीं जा सकती फ्लाइट, यूरोप नूं नहीं जा सकदियां पर बाकियां नूं जा सकदियां, ये जिहड़ा करोना आ उत्थों डरदा उस कंट्रियां तों? असल च उन्हां कंट्रियां ने बंद किया, जिवें भारत ने बंद किया ब्रिटिश तो जी फ्लाइट कंट्रियां खोलियां। हाँ, उस कंट्रियां तो करोना डरदा है, एक की गल नहीं समझ आ रही लोगों को। एक्चुअली सारा कुछ ना जो देखा जाए सारा कुछ इकनोमिक्स द्वारा घूमता, फाइनेंस द्वारा घूमता होंगे हमेशा ही, जिहड़ियां कंपनियां जिहड़े लोग चाहते हैं जिन्हें हॉलीडेज जां होर सारा कुछ जो सिस्टम है जां ट्रांसपोर्टेशन जिहड़ी हैगी आ उहनूं मुख रख के करदे ने फैसले लैंदे ने कि असीं खोलीए ना खोलीए। जिवें अपने इंग्लैंड च ला लो, 26 दी रात नूं जो शुरू होनी आ, 25 दी रात नूं 26 जो शुरू होनी आ, 12:01 ते इंग्लैंड अपना जिहड़ा एरिया बर्मिंगम दा एरिया टीयर 4 च आ जाणा आ। सो की उस तो पहले एकदम वो करोना घट गया जां इह हैगा वी इह सारा कुछ ना इह बंद करना तो चाहुंदे होण, असली चाहुंदे सीगे पंध वी इहनूं क्रिसमस तों पहलां बंद कर दईए, पर अपना बिजनेस अपनी इकोनमी अपना लोगों की सहूलतों को देखते हुए भी लोग खुश रहन जो मर्जी कर बीमार होंगे हो ही जान भी सानू मैनू जॉनसन ये ना कहे मैनू करोना किन्ना क डरा। मैं कुलवंत जी तुहाडे नाल गल करनी चाहुंदा कि 20 लाख लोग पंजाब दे विच इकट्ठे हो मतलब दिल्ली के बार्डर से पंजाब तो आए ने जां बाहरों आए ने,
ਮੰਨਿਆ ਜਾ ਰਿਹਾ ਵੀ 20 ਲੱਖ ਦੇ ਕਰੀਬ ਲੋਕ ਹਾਂਜੀ ਇੱਕ ਦੂਜੇ ਦਾ ਖਾਣਾ ਬਣਾਉਂਦੇ ਨੇ ਖਾਂਦੇ ਨੇ ਇੰਡੀਆ ਦੀ ਜਿਹੜੀ ਆਪਾਂ ਗੱਲ ਕਰਦੇ ਹਾਂ ਹਾਂਜੀ ਮੈਂ ਉਹ ਕਰੋਨੇ ਦੀ ਗੱਲ ਕਰ ਰਿਹਾ ਵੀ ਜਿਹੜਾ ਇੱਥੇ ਆ ਉਹ ਫਿਰ ਕਰੋਨੇ ਦਾ ਡਰ ਕਿੱਥੇ ਗਿਆ ਨਹੀਂ ਦੇਖੋ ਕਰੋਨਾ ਨਾ ਜਿਹੜਾ ਆ ਉਹ ਚਾਹੇ ਕਿ ਬਹੁਤ ਭਿਆਨਕ ਬਿਮਾਰੀ ਹੈਗੀ ਹੈ ਸਾਨੂੰ ਸਾਰਿਆਂ ਨੂੰ ਪਤਾ ਹੈ ਨਾ ਪਰ ਇਹ ਸਾਰੀਆਂ ਕੰਟਰੀਆਂ ਦੇ ਅਲੱਗ ਅਲੱਗ ਤਰੀਕੇ ਦੇ ਨਾਲ ਕੰਟਰੀਆਂ ਦੇ ਵਿੱਚ ਫੈਲਿਆ ਜੇ ਆਪਾਂ ਇੰਡੀਆ ਦੀ ਗੱਲ ਕਰੀਏ ਇੰਡੀਆ ਦਾ ਜਿਹੜਾ ਇਮਿਊਨ ਸਿਸਟਮ ਆ ਬੋਡੀ ਦਾ ਉਹ ਹੋਰ ਤਰੀਕੇ ਦਾ ਉਹਦੇ ਕਾਰਨ ਨੇ ਕਈ ਜਿਹੜੇ ਜਿਹੜੇ ਕਿ ਵਿਗਿਆਨੀ ਆ ਜਾਂ ਡਾਕਟਰ ਆ ਉਹ ਦੱਸ ਰਹੇ ਮੇਰਾ ਸਵਾਲ ਇਹ ਆ ਹਾਂ ਬਈ ਜਿਹੜਾ ਕਰੋਨਾ ਵਾਇਰਸ ਹੈ ਉਹ ਚਾਰ ਬੰਦਿਆਂ ਨਾਲ ਇਕੱਠੇ ਹੋਣਾ ਫੈਲਦਾ ਹਾਂਜੀ ਹਾਂਜੀ ਇਹ ਮੰਨਿਆ ਜਾ ਰਿਹਾ ਪਰ ਇੰਡੀਆ ਦੇ ਵਿੱਚ ਅਸੀਂ ਇੱਥੇ ਖੇਤੀਬਾੜੀ ਦੀ ਗੱਲ ਨਹੀਂ ਕਰਨੀ ਅਸੀਂ ਕਰੋਨਾ ਦੀ ਗੱਲ ਕਰ ਰਹੇ ਹਾਂ ਉੱਥੇ 20 ਲੱਖ ਲੋਕ ਇਕੱਠੇ ਹੋ ਗਏ ਆ ਔਰ ਕੋਈ ਵੀ ਇਦਾਂ ਦਾ ਡਰ ਨਹੀਂ ਹੈਗਾ ਸਾਡੇ ਵੀ ਜਿਹੜੀ ਉਹ ਖੁੱਲ ਗਈ ਅੱਗੇ ਨਾਲ ਉਹੀ ਮੈਂ ਯਾਰ ਉੱਥੇ ਪ੍ਰੋਬਲਮ ਤਾਂ ਹੈ ਹੀ ਨਹੀਂ ਉਹੀ ਉਹੀ ਗੱਲ ਮੈਂ ਤੁਹਾਨੂੰ ਉਸੇ ਗੱਲ ਤੇ ਆ ਰਿਹਾ ਆ ਵੀ ਜਿੱਦਾਂ ਲੋਕ ਉੱਥੇ ਇਕੱਠੇ ਹੋਏ ਆ ਉਹਨਾਂ ਨੂੰ ਡਰ ਨਹੀਂ ਹੈਗਾ ਜਿੱਦਾਂ ਤੁਸੀਂ ਗੱਲ ਕਰਦੇ ਆ ਨਾ ਵੀ ਸਾਡੇ ਵਿੱਚ ਕਿਤੇ ਕਰੋਨਾ ਤਾਂ ਨਹੀਂ ਫੈਲ ਜੂਗਾ ਪਰ ਉਹੀ ਮੈਂ ਗੱਲ ਕਰਦਾ ਵੀ ਜਿਹੜਾ ਇਮਿਊਨ ਸਿਸਟਮ ਆ ਉੱਥੋਂ ਦਾ ਉਹ ਪੈਸਟੀਸਾਈਡ ਦਵਾਈਆਂ ਨੇ ਜਾਂ ਉੱਥੋਂ ਦੇ ਜਿਹੜੇ ਸਿਸਟਮ ਨੇ ਜਾਂ ਉੱਥੋਂ ਦਾ ਐਟਮੋਸਫੇਅਰ ਲਾ ਲਓ ਜਾਂ ਉੱਥੋਂ ਦਾ ਪੋਲਿਊਸ਼ਨ ਲਾ ਲਓ ਉਹਦਾ ਇਹੋ ਜਿਹਾ ਇਮਿਊਨ ਮਨੁੱਖ ਦਾ ਬਣਾ ਦਿੱਤਾ ਆ ਕਿ ਉਹ ਜਿਹੜਾ ਕਰੋਨਾ ਵਾਇਰਸ ਵਰਗੀ ਚੀਜ਼ ਆ ਇਹ ਇੰਡੀਆ ਦੇ ਵਿੱਚ ਫੈਲਦੀ ਹੈਗੀ ਆ ਪਰ ਇਫੈਕਟੇਬਲ ਉਨੀ ਨਹੀਂ ਹੈਗੀ ਜਿੰਨੀ ਇਹਨਾਂ ਕੰਟਰੀਆਂ ਦੇ ਵਿੱਚ ਆ ਕਿਉਂਕਿ ਹੈਗਾ ਚਾਹੇ ਫਲੂ ਟਾਈਪ ਵਾਇਰਸ ਆ ਇਹ ਹੁਣ ਇੰਡੀਆ ਦੀ ਗੱਲ ਤਾਂ ਆਪਾਂ ਕਰੀਏ ਤਾਂ ਇੰਡੀਆ ਦੇ ਵਿੱਚ ਹੋਰ ਟਾਈਪ ਦਾ ਆ ਹੋਰ ਟਾਈਪ ਦਾ ਮਤਲਬ ਉੱਥੇ ਦੀ ਬੋਡੀ ਹੈ ਜਿਹੜੀ ਉਹਨੂੰ ਹੋਰ ਤਰ੍ਹਾਂ ਲੈਂਦੀ ਆ ਹੋਰ ਤਰ੍ਹਾਂ ਪਹਿਲੇ ਸਵਾਲ ਤੇ ਆ ਜੀ ਵੀ ਜਿਹੜਾ ਯੂਰਪ ਦੇ ਵਿੱਚ ਸਾਡੇ ਲੋਕ ਜਿਹੜੀ ਤੁਸੀਂ ਗੱਲ ਕਰਦੇ ਸੀ ਨਾ ਵੀ ਅਸਲ ਵਿੱਚ ਉਹਦੇ 'ਚ ਮਾਨਸਿਕਤਾ ਆ ਹਰੇਕ ਬੰਦੇ ਦੀ ਆਪਣੀ ਆਪਾਂ ਮਨੁੱਖ ਇਹ ਕਈ ਵਾਰ ਜਦੋਂ ਇਹਨੂੰ ਕਈ ਵਾਰ ਜਿਹੜਾ ਡਰਾਓ ਜ਼ਿਆਦਾ ਤਾਂ ਡਰ ਵੀ ਜਾਂਦਾ ਅਤੇ ਕਈ ਵਾਰ ਇਹ ਜਿਸ ਤਰ੍ਹਾਂ ਪਹਿਲਾਂ ਨੇ ਡਰਾਇਆ ਸੀ ਜਦੋਂ ਪਹਿਲਾਂ ਲਾਇਆ ਸੀਗਾ ਉਦੋਂ ਲੋਕਾਂ ਨੂੰ ਡਰਾਇਆ ਸੀ ਕਾਫੀ ਜ਼ਿਆਦਾ ਅਤੇ ਆਪਾਂ ਨੂੰ ਪਤਾ ਵੀ ਲੋਕ ਘਰਾਂ 'ਚ ਬਹਿ ਗਏ ਸੀ ਅਤੇ ਇੱਕਦਮ ਇਹ ਥੱਲੇ ਚਲੇ ਗਿਆ ਸੀ ਵਿਦਨ ਟੂ ਮੰਥ ਦੇ ਵਿੱਚ ਬਿਲਕੁਲ ਇਹ ਲਗਭਗ ਖਤਮ ਹੋਣ ਦੇ ਬਰਾਬਰ ਆ ਗਿਆ ਸੀ ਪਰ ਜੋ ਲੋਕਾਂ ਨੂੰ ਥੋੜ੍ਹੀ ਫੇਰ ਖੁੱਲ੍ਹ ਦਿੱਤੀ ਤਾਂ ਲੋਕ ਫਿਰ ਹੁਣ ਆਪਾਂ ਜਿਹੜੇ ਲੋਕ ਹੈਗੇ ਲੋਕ ਅਸਲ ਦੇ ਵਿੱਚ ਹੁਣ ਲੋਕਾਂ ਦੇ ਵਿੱਚ ਭੈ ਖਤਮ ਹੋ ਗਿਆ ਕਿਸੇ ਹੱਦ ਤੱਕ ਤਾਂ ਹੀ ਉਹ ਆਹ ਕਾਰਨ ਹੈਗਾ ਉਹਦਾ ਵੀ ਲੋਕਾਂ ਦੇ ਵਿੱਚ ਜਦੋਂ ਜਿਹੜਾ ਆਪਾਂ ਜੇ ਇੰਡੀਆ ਦੀ ਗੱਲ ਕਰੀਏ ਉਹ ਤਾਂ ਉਹਨਾਂ ਦਾ ਕਿਸਾਨ ਸੋਰੀ ਕਿਸਾਨਾਂ ਦੀ ਕੋਈ ਗੱਲ ਨਹੀਂ ਕਰਨੀ ਪਰ ਉਹਨੇ ਸਾਫ਼ ਕਿਹਾ ਅਸੀਂ ਕਰੋਨੇ ਨਾਲ ਮਰ ਜਾਈਏ ਅਤੇ ਜਾਂ ਫਾਹੇ ਲੈ ਕੇ ਮਰ ਜਾਈਏ ਜਾਂ ਭੁੱਖ ਨਾਲ ਹੀ ਮਰ ਜਾਈਏ ਹਾਂ ਸਾਡੇ ਸਾਡੇ ਤਾਂ ਦੋਵੇਂ ਪਾਸੇ ਮੌਤ ਆ ਅਤੇ ਅਸੀਂ ਤਾਂ ਇੱਥੇ ਰਲ ਕੇ ਲੜਨਾ ਹੀ ਲੜਨਾ ਇਹਨਾਂ ਦੇ ਖਿਲਾਫ਼ ਪਿਆਰੇ ਦਰਸ਼ਕੋ ਇਸ ਗੱਲ ਦਾ ਮਤਲਬ ਇਹ ਨਹੀਂ ਹੈਗਾ ਅਸੀਂ ਇਹ ਕਹਿ ਰਹੀਏ ਕਿ ਕਰੋਨਾ ਦਾ ਡਰ ਨਹੀਂ ਹੋਣਾ ਚਾਹੀਦਾ ਡਰ ਦੇ ਅੱਗੇ ਭਵਾਂ ਜਿੱਤ ਹੁੰਦੀ ਹੈ ਡਰ ਕੇ ਅੱਗੇ ਜੀਤ ਹੈ ਇਹ ਬੜਾ ਡਾਇਲੋਗ ਮਸ਼ਹੂਰ ਹੈ ਪਰ ਤੁਸੀਂ ਆਪਣੇ ਅਹਿਤਿਆਤ ਜੋ ਸਰਕਾਰ ਨੇ ਕਹੇ ਉਹਦਾ ਖਿਆਲ ਰੱਖਣਾ ਸਾਡਾ ਡਿਸਕਸ ਕਰਨ ਦਾ ਮਕਸਦ ਇਹ ਆ ਵੀ ਕੀ ਇਹ ਇੱਕ ਐਵੇਂ ਜਿਹੀ ਗੱਲ ਲੱਗਦੀ ਆ ਜਾਂ ਜਿਹੜੀ ਯੂਰਪ 'ਚੋਂ ਅਸੀਂ ਬਾਹਰ ਹੋਣ ਲੱਗੇ ਸਵਾਲ ਅਸੀਂ ਪਹਿਲਾਂ ਤਾਂ ਵੀ ਯੂਰਪ 'ਚੋਂ ਅਸੀਂ 30 ਤਰੀਕ ਜਾਂ 31 ਤਰੀਕ ਦੀ ਰਾਤ ਨੂੰ ਅਸੀਂ ਬਾਹਰ ਹੋ ਜਾਣਾ ਆ ਉਸ ਬਾਹਰ ਦੇ ਡਰ ਨੂੰ ਇੰਨਾ ਤਰੀਕੇ ਨਾਲ ਕਿ ਯੂਰਪ ਸਾਨੂੰ ਡਰਾ ਰਿਹਾ ਵੀ ਜੇ ਬਾਹਰ ਜਾਊਂਗੇ ਤਾਂ ਤੁਹਾਡਾ ਖਾਣਾ ਵੀ ਬੰਦ ਹੋ ਜਾਣਾ 3000 ਟਰੱਕ ਬੈਠਾ ਆ ਉਹ ਸਾਡਾ ਖਾਣਾ ਕਿੱਥੋਂ ਆਉਣਾ ਆ ਬਾਕੀ ਇੱਕਦਮ ਜਿਹੜੀ ਆ ਇਸ ਤਰੀਕੇ ਦਾ ਨਵਾਂ ਵਾਇਰਸ ਕਹਿ ਕੇ ਸਾਡੀਆਂ ਫਲਾਈਟਾਂ ਰੋਕ ਦੇਣੀਆਂ ਇਹਦੇ ਬਾਰੇ ਆਪਾਂ ਗੱਲ ਕਰ ਰਹੇ ਸੀ ਕੁਲਵੰਤ ਜੀ ਤੁਹਾਡੇ ਨਾਲ ਹਾਂਜੀ ਦੇਖੋ ਵਾਇਰਸ ਦੀ ਜਿਹੜੀ ਆਪਾਂ ਗੱਲ ਕਰਦੇ ਆ ਨਾ ਵਾਇਰਸ ਦੇਖੋ ਚੇਂਜ ਹੋਣਾ ਹੀ ਹੋਣਾ ਸੀਗਾ ਜੀ ਇਹ ਜਿਹੜੀ ਵੀ ਚੀਜ਼ ਦੇ ਵਿੱਚ ਜਿਹੜੀ ਵੀ ਜਿੱਦਾਂ ਮਤਲਬ DNA ਆ ਜੀ ਦੇਖੋ ਅਸੀਂ ਆਪਾਂ ਸਾਇੰਟਿਸਟ ਤਾਂ ਨਹੀਂ ਹੈ ਨਾ ਹੀ ਆਪਾਂ ਉਸ ਪੇਸ਼ੇ ਤੋਂ ਹਾਂ ਪਰ ਜਿੰਨੀ ਕੁ ਆਪਣੇ ਕੋਲ ਨੌਲੇਜ ਆ ਆਪਾਂ ਨੂੰ ਸਮਝ ਆ ਦੇਖੋ ਜਿਹੜੀ ਵੀ ਚੀਜ਼ ਲਾਈਵ ਆ ਨਾ ਉਹਦਾ DNA ਹੁੰਦਾ ਜਿਹੜਾ DNA ਆ ਉਹਦੇ ਮੁਤਾਬਕ ਇਹ ਚੀਜ਼ਾਂ ਚੇਂਜ ਹੁੰਦੀਆਂ ਹੀ ਹੁੰਦੀਆਂ ਨੇ ਤਾਂ ਹੀ ਅੱਜ ਜੇ ਅੱਜ ਮਨੁੱਖ ਆ ਮਨੁੱਖ ਦੇ ਰੂਪ ਦੇ ਵਿੱਚ ਅਸੀਂ ਮਨੁੱਖ ਨੂੰ ਦੇਖ ਰਹੇ ਹਾਂ ਇਹ ਤਾਂ ਹੀ ਆ ਤਾਂ ਹੀ ਦੇਖ ਰਹੇ ਹਾਂ ਨਹੀਂ ਅਦਰਵਾਈਜ਼ ਹੋਣਾ ਨਹੀਂ ਸੀ ਜੇ ਇੱਦਾਂ ਚੇਂਜ ਨਾ ਹੋਣ ਹਜ਼ਾਰਾਂ ਸਾਲਾਂ ਦੀਆਂ ਗੱਲਾਂ ਇਹ ਲੱਖਾਂ ਸਾਲਾਂ ਦੀਆਂ ਗੱਲਾਂ ਇਹ ਹੈ ਨਾ ਸੋ ਇਹ ਚੇਂਜ ਤਾਂ ਚੇਂਜ ਹੋਣਾ ਹੀ ਹੋਣਾ ਆ ਸੋ ਇਹਦੇ ਨਾਲ ਦੇਖੋ ਹੁਣ DNA ਦੀ ਆਪਾਂ ਜੇ ਗੱਲ ਕਰੀਏ ਲਾਈਵ ਚੀਜ਼ ਆ ਉਹ ਤੋਂ ਫਿਰ ਉਹ ਤੋਂ ਅੱਗੇ ਆ ਜਾਓ ਥੋੜ੍ਹਾ ਜਿਹਾ ਜੇ ਨਾ ਆਪਾਂ ਇਹਨੂੰ ਥੋੜ੍ਹਾ ਜਿਹਾ ਪਿੱਛੇ ਜਾ ਕੇ ਤਾਂ ਦੇਖੀਏ ਜੇ ਆਪਾਂ ਚੂਹੇ ਨਾਲ ਇਹਨੂੰ ਮਾੜਾ ਰਿਲੇਟਡ ਕਰ ਦਈਏ ਉਹਦੇ ਗੱਲ ਜਿਹੜਾ ਚੂਹਾ ਆ ਚੂਹਾ ਦੀ ਬੋਡੀ ਆ ਨਾ ਜਿਹੜੀ ਉਹ 80% ਤੱਕ ਮਨੁੱਖ ਦੇ ਨਾਲ ਮਿਲਦੀ ਆ ਹੈ ਨਾ ਚਾਹੇ ਉਹਦਾ ਹਾਰਟ ਲਾ ਲਓ ਚਾਹੇ ਉਹਦਾ ਬਲੱਡ ਲਾ ਲਓ ਚਾਹੇ ਉਹਦੀ ਬੱਚੇ ਪੈਦਾ ਕਰਨ ਦੀ ਜਿਹੜੀ ਪ੍ਰਕਿਰਿਆ ਆ ਹੈ ਨਾ ਸੋ ਇੱਦਾਂ ਦੀ ਆ ਜਿੱਦਾਂ ਰੀਪ੍ਰੋਡਿਊਸ ਆ ਹੈ ਨਾ ਸੋ ਇੱਦਾਂ ਆ ਇਹ ਸਾਰੀਆਂ ਸਾਰੀਆਂ ਹਾਂ ਉਹਦੇ ਨਾਲ ਇਹ ਚੇਂਜ ਹੋ ਕੇ ਅੱਜ ਮਨੁੱਖ ਆ ਜਿਹੜਾ ਮਨੁੱਖ ਦੇ ਰੂਪ ਦੇ ਵਿੱਚ ਆ ਨਾ ਸੋ ਇਹ ਜਿਹੜਾ ਵਾਇਰਸ ਆ ਦੇਖੋ ਇਹ ਤੋਂ ਡਰਨ ਵਾਲੀ ਗੱਲ ਨਹੀਂ ਹੈਗੀ ਵਿਗਿਆਨੀ ਲੱਗੇ ਹੋਏ ਆ ਉਹਨਾਂ ਨੇ ਇਹਦੇ 'ਤੇ ਜਿਹੜਾ ਵੀ ਆ ਹੁਣ ਵੈਕਸੀਨ ਆ ਨਿਕਲ ਆਇਆ ਆ ਸੋ
वैक्सीन मैं होपफुली अपन सारे पता है कि मार्च अप्रैल तक यह सारे ये लग जाएंगे यू अपने यूके दे विच। सो बहुत ही डरने वाली गल तो नहीं हैगी, पर जिहड़े प्रकॉशनस आ जिहड़ी जिहड़ी गवर्नमेंट्स दीआं रूल्स ने उहनां नूं सानूं फॉलो करना बहुत जरूरी है। तुसीं वाह क्या कि एक वैक्सीन आ गई हो उहदे काफ़ी उहदे रिजल्ट गुड ने। भगवान जी तुहाडे कोल इस बारे किन्नी कु जानकारी आ कि उहदे रिजल्ट जिहड़े आ अच्छे आ रहे ने? उसके बारे ऐसे दो तरह गल आ रही ने कि एक तो अपन पता लग गया वह जो फाइजर वाले ने बनाया कि जोड़ा वह साइड इफेक्ट जो लोगों एलर्जी की प्रॉब्लम है उन्होंने वो नहीं लाए जा रहे, वह केस खराब हुए ने उन्होंने। तो जोड़ा हूँ जो इन्ह को जी रखण की हैगी है वह भी काफ़ी हैगी है, पर अजे मैं हूँ देखता सीगा ऑक्सफोर्ड वाले ने छेती वो लैके आ रहे हैं जो ना ज़्यादा कहें भी शायद सक्सैसफुल हो। इंडिया वाले ने उन्होंने भी कहते कढ़ा अगले तो करोना असल जो करोना आ जिथे साइंटिस्ट अपना करते पे ने तो इन्हें अपना जो एक कुदरत का असूल आ इन्हें भी अपने आप का रूप थोड़ा जा तेज कर लिया आ तो फैलन की स्पीड अगे नालों इन्हें ज़्यादा फड़ी तेज़ हो गई है यदि तो लोगों को थोड़ा जा होर केयरफुल होना पेगा तो जिन्ना हो सकता बी जरूर डिस्टेंस खोज जी अगे नालों वधी आ। बिल्कुल जी, करोना की खोज तो हुण जे आपां करोना की गल करते हैं भी खोज दी है ना जी, हुण विज्ञानियों ने यह साउथ अमेरिका दे विच जिहड़ा आ उह एक मन्या जांदा लैमो जी लैमा नाम का एक पंच हैगा जानवर आ जिहड़ा कि ऊठ वर्गा दिसदा जी लामा, पर उस तो लामा है ना एल ए एम ए जिद्दां उह ਉਹਦੀ ਬਾਡੀ ਦੇ ਵਿੱਚ ਐਂਟੀਬਾਡੀ ਆ ਜਿਹੜੇ ਆ ਸੈੱਲ ਮਿਲੇ ਆ ਜੀ ਜਿਹੜੇ ਕਿ ਕਰੋਨਾ ਨੂੰ ਖਤਮ ਕਰਦੇ ਆ, ਜਿੱਦਾਂ ਹੁਣ ਵਿਗਿਆਨੀ ਲੱਗੇ ਆ ਰਿਸਰਚਾਂ ਹੋ ਰਹੀਆਂ ਆ ਹੈ ਨਾ। ਉਹ ਦੇਖੋ ਸਾਊਥ ਅਫਰੀਕਾ ਦੇ ਸਾਊਥ ਅਮਰੀਕਾ ਦੇ ਵਿੱਚੋਂ ਉਹ ਉਹਨਾਂ ਨੇ ਲੱਭ ਲਿਆ ਆ ਹੈ ਨਾ, ਕਿਉਂਕਿ ਰਿਸਰਚਾਂ ਤਾਂ ਚੱਲਦੀਆਂ ਰਹਿੰਦੀਆਂ, ਪਰ ਇਹ ਵਿਗਿਆਨੀਆਂ ਦਾ ਵਿਸ਼ਾ ਆ ਇਹ ਇਹਦੇ ਨਾਲ ਨਾਲ ਹੋਰ ਚੱਲੀ ਜਾਣ। ਹੁਣ ਜਿੱਦਾਂ ਆਪਣੀ ਗਵਰਨਮੈਂਟ ਕਹਿ ਰਹੀ ਆ ਕਿ ਸਾਡਾ ਜਿਹੜਾ ਇਹ ਕਰੋਨਾ ਵਾਇਰਸ ਆ ਇਸ ਕੰਟਰੀ ਦੇ ਵਿੱਚ 70% ਹੋਰ ਜ਼ਿਆਦਾ ਵੱਧ ਰਿਹਾ ਅੱਗੇ ਦੇ ਨਾਲੋਂ, ਜਿੱਦਾਂ ਕਿ ਨੋਰਮਲ ਅੱਗੇ ਵੱਧਦਾ ਸੀ ਉਹਨੂੰ 70% ਹੋਰ ਬਹੁਤ ਸਪੀਡ ਤੇਜ਼ ਆ ਵੀ ਇੰਨੀ ਸਪੀਡ ਇਹਦੀ ਤੇਜ਼ ਆ, ਜਦਕਿ ਤਾਂ ਹੀ ਕਰਕੇ ਜਿਹੜਾ ਟੀਅਰ 4 ਦੇ ਵਿੱਚ ਸਾਨੂੰ ਉਹ ਲੈ ਗਏ ਆ ਹੈ ਨਾ ਲੰਡਨ ਘੋਸ਼ਿਤ ਕਰਤਾ। ਹੁਣ ਮੇਰੇ ਖਿਆਲ ਇੱਕ ਦੋ ਦਿਨਾਂ ਦੇ ਵਿੱਚ ਜਿਹੜਾ ਬਰਮਿੰਗਮ ਏਰੀਆ ਮਿਡਲੈਂਡ ਆ ਸਾਰਾ ਹੈ ਨਾ 26 ਤੋਂ ਥੋੜ੍ਹੇ ਦਿਨਾਂ ਦੇ ਵਿੱਚ ਇਹ ਹੋ ਜਾਣਾ ਆ। ਸੋ ਇਹੀ ਗੱਲਾਂ ਵੀ ਜਾਣੀ ਕਿ ਜਿਹੜੀ ਟੈਕਨੋਲੋਜੀ ਆ ਜਿਹੜੇ ਸਾਇੰਟਿਸਟ ਆ ਉਹ ਇਹਦੇ 'ਤੇ ਪੂਰਾ ਕੰਮ ਕਰ ਰਹੇ ਆ, ਉਹ ਦੇਖ ਰਹੇ ਆ ਕਿੱਥੇ ਕਿੱਥੇ ਕੀ ਹੋ ਰਿਹਾ, ਇਹ ਖੋਜਾਂ ਇਹਦੀਆਂ ਚੱਲਦੀਆਂ ਰਹਿਣਗੀਆਂ। ਪਿਆਰ ਦਰਸ਼ਕੋ, ਮੈਂ ਫਿਰ ਬੇਨਤੀ ਕਰਦਾ ਕਿ ਜੋ ਸਰਕਾਰ ਦੇ ਇਹਤਿਆਤ ਹੈ ਨੇ ਉਹਨਾਂ ਦਾ ਖਿਆਲ ਰੱਖਣਾ, ਜਿਵੇਂ ਸਰਕਾਰ ਕਹਿ ਰਹੀ ਆ ਉਸ ਤਰੀਕੇ ਦੇ ਨਾਲ ਤੁਸੀਂ ਘਰਾਂ 'ਚੋਂ ਬਾਹਰ ਜਾਣਾ ਜਾਂ ਕਿਸੇ ਨੂੰ ਮਿਲਣਾ ਉਹਨੂੰ ਉਸ ਗੱਲ ਦਾ ਬਿਲਕੁਲ ਖਿਆਲ ਰੱਖਣਾ, ਕਿਉਂਕਿ ਜੁਰਮਾਨੇ ਬਹੁਤ ਹੋ ਰਹੇ ਆ ਇੱਕ ਦੂਜੇ ਦੇ ਘਰਾਂ 'ਤੇ ਜਾਣ 'ਤੇ ਗਿਫਟ ਦਿੰਦੇ ਹਾਂ ਜਦੋਂ ਉਹਦੇ ਨਾਲ ਕਾਫੀ ਪ੍ਰੋਬਲਮਸ ਆ ਰਹੀਆਂ ਨੇ। ਸੋ ਕੀ ਭਗਵੰਤ ਜੀ, ਜਿਵੇਂ ਟਰੱਕ ਖੜ੍ਹੇ ਆ ਯੂਰਪ ਦੇ ਯੂਰਪ ਨੂੰ ਜਾਣ ਲਈ ਜਾਂ ਯੂਰਪ ਤੋਂ ਉੱਧਰੋਂ ਇੱਧਰ ਆਉਣ ਦੇ ਲਈ, ਕੀ ਖਾਣੇ ਦੀ ਕਮੀ ਆਏਗੀ ਜਾਂ ਪਹਿਲਾਂ ਵਾਂਗੂ ਜਿਵੇਂ ਟਿਸ਼ੂ ਲੋਕ ਚੱਕਦੇ ਸੀ ਅੱਜ ਤੋਂ ਬਾਅਦ ਜਾਂ ਕੱਲ੍ਹ ਤੋਂ ਬਾਅਦ ਜਦੋਂ ਉਹਨਾਂ ਨੂੰ ਪਤਾ ਲੱਗੇਗਾ ਵੀ ਇਸੇ ਤਰ੍ਹਾਂ ਫੂਡ ਨੂੰ ਸਟੋਰ ਕਰਨਗੇ? ਦੇਖੋ ਪਹਿਲੀ ਗੱਲ ਤਾਂ ਉਹ ਪਿਛਲੀ ਵਾਰੀ ਵੀ ਜਦੋਂ ਸੀਗਾ ਲੋਕਾਂ ਦੇ ਵਿੱਚ ਜਿਹੜੀ ਪੈਨਕਿੰਗ ਸੀ ਖਾਸ ਕਰਕੇ ਟੋਇਲਟ ਰੋਲਸ ਖਰੀਦਣ ਦੀ ਜਿਹੜੀ ਪੈਨਕਿੰਗ ਸੀ ਉਹਦੇ 'ਤੇ ਬਹੁਤਾ ਆਪਾਂ ਨੇ ਦੇਖਿਆ ਕਿ ਜਿਨ੍ਹਾਂ ਨੇ ਕਦੇ 4 ਰੋਲ ਇਕੱਠੇ ਨਹੀਂ ਖਰੀਦੇ ਹੋ ਅਤੇ ਉਹ 40-40 ਰੋਲ ਚੱਕੀ ਫਿਰਦੇ ਸੀ, ਉਹਨਾਂ ਨਾਲ ਸ਼ੋਰਟੇਜ ਤਾਂ ਚੰਗੀ ਭਲੀ ਚੀਜ਼ ਦੀ ਸ਼ੋਰਟੇਜ ਲੋਕ ਕਰ ਦਿੰਦੇ ਨੇ। ਅਤੇ ਜਿਹੜੇ ਅੱਜ ਆਪਣੇ ਗੱਲ ਕਰਦੇ ਵੀ ਯੂਰਪ ਨੂੰ ਜਾਣ ਗਏ ਆ ਜਿਹੜੇ ਉੱਥੇ ਡੋਵਰ ਖੜ੍ਹੇ ਨੇ ਜਾਂ ਉਸ ਦੇ ਆਲੇ ਦੁਆਲੇ ਲੋਕ ਖੜ੍ਹੇ ਟਰੱਕਾਂ 'ਤੇ ਖੜ੍ਹੇ ਨੇ, ਉਹਨਾਂ ਨੇ ਟੈਲੀਵਿਜ਼ਨ 'ਤੇ ਵੀ ਉਹਨਾਂ ਨੇ ਪਹਿਲਾਂ ਕਿਹਾ ਵੀ ਅਤੇ ਜਿਹੜਾ ਵੀ ਇਹਨਾਂ ਨੇ ਪਹਿਲਾਂ ਉਹਨਾਂ ਨੂੰ ਪਤਾ ਸੀ ਕਿ ਕੁਛ ਹੋ ਸਕਦਾ। ਸੋ ਸਾਰੇ ਜਿਹੜੇ ਵੱਡੇ ਸਟੋਰ ਨੇ ਉਹਨਾਂ ਨੇ ਸਟੋਰੇਜ ਕੀਤਾ ਹੋਇਆ ਅਤੇ ਹੁਣ ਕਹਿ ਵੀ ਰਹੇ ਨੇ ਕਿ ਤੁਹਾਨੂੰ ਕੋਈ ਕਿਸਮ ਦੀ ਪ੍ਰੋਬਲਮ ਨਹੀਂ ਆਉਣਗੀ। ਉਹਨਾਂ ਕੋਲੋਂ ਜਿਹੜੇ ਮੇਰੇ ਵੀਰ ਟਰਕੀ ਦੇ ਸੀਗੇ ਉਹਨਾਂ ਕੋਲ ਟਰਕੀਜ਼ ਵੀ ਉਹਨਾਂ ਕੋਲ ਹੈਗੀਆਂ, ਉਹਨਾਂ ਕੋਲ ਆਲੂ ਵੀ ਹੈਗੇ, ਸਾਰੇ ਕੁਛ ਉਹਨਾਂ ਨੇ ਸਟੋਰ ਗੋਭੀਆਂ ਸਭ ਕੁਝ ਉਹਨਾਂ ਕੋਲ ਹੈਗਾ ਉਹਨਾਂ ਕੋਲ, ਕਹਿੰਦੇ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਹੈਗੀ ਵੀ ਸਾਡੇ ਕੋਲ ਨਾ ਹੋਵੇ, ਅਤੇ ਘੱਟੋ ਘੱਟ ਵੀ 3-4 ਦਿਨਾਂ ਦੀ ਸਾਡੇ ਕੋਲ ਹਮੇਸ਼ਾ ਸਪਲਾਈ ਰਹਿੰਦੀ ਇਹਨਾਂ ਕੋਲ। ਅਤੇ ਜਿਹੜੇ ਉੱਥੇ ਖੜ੍ਹੇ ਨੇ ਡੋਵਰ ਜਿਹੜੇ ਖੜ੍ਹੇ ਨੇ ਜਾਂ ਉੱਥੇ ਜਿਹੜੇ ਖੜ੍ਹੇ ਨੇ ਉਹਨਾਂ ਲੋਕ ਜਦੋਂ ਉਹਨਾਂ ਨੇ ਟਰੋਲੀ ਉਹਨਾਂ ਦੇ ਟਰੱਕ ਜੇ ਜਾਣਗੇ ਤਾਂ ਇਹ ਨੈਚੁਰਲੀ ਉਹਨਾਂ ਨੂੰ, ਕਿਉਂਕਿ ਉਹਦੇ ਵਿੱਚ ਕਈ ਹੋਰ ਵੀ ਨਾਲ ਜਿਹੜਾ ਬ੍ਰੈਕਸਿਟ ਦਾ ਹੈਗਾ ਰੋਲਾ ਹੋਰ ਇੰਨਾ ਕੁਛ ਵਿੱਚ ਰਲ ਕੇ ਇਹ ਗੜਬੜ ਹੋਈ ਹੋਈ ਆ ਅਤੇ ਨਾਲ ਕਰੋਨਾ ਨਾਲ ਰਲ ਗਿਆ ਉਹਦੇ ਨਾਲ ਅਤੇ ਉਹ ਨਾਲ ਥੋੜ੍ਹੀ ਜਿਹੀ ਪ੍ਰੋਬਲਮ ਜ਼ਿਆਦਾ। ਜੇ ਅਸੀਂ ਭਗਵਾਨ ਜੀ ਗੱਲ ਇਹ ਕਹੀਏ ਜਾਂ ਮੰਨੀਏ ਜੇ ਸਮਝੀਏ ਵੀ ਜਦ ਪਤਾ ਸਰਕਾਰ ਨੂੰ ਵੀ ਸਰਕਾਰ ਨੇ 31 ਤਰੀਕ ਤੋਂ ਬਾਅਦ ਚਲੇ ਜਾਣਾ, ਉਹ ਹਾਲਾਤ ਬਦਲ ਸਕਦੇ, ਉਹਨਾਂ ਨੂੰ ਪਤਾ ਵੀ ਬਦਲ, ਹਾਂਜੀ ਹਾਂਜੀ, ਇਸ ਕਰਕੇ ਕੋਈ ਇਹੋ ਜਿਹੀ ਸਰਕਾਰ ਤਾਂ ਚੁੱਪ ਕਰਕੇ ਤਾਂ ਬੈਠੀ ਨਹੀਂ ਹੋਊਗੀ ਵੀ ਜਿਹਨਾਂ ਨੇ ਕੋਲ ਅੱਜ ਦਾ ਫੂਡ ਹੈਗਾ ਕੱਲ੍ਹ ਦਾ ਨਹੀਂ ਹੋਊਗਾ। ਬਿਲਕੁਲ। ਸੋ ਮੈਂ ਪਿਆਰੇ ਦਰਸ਼ਕੋ ਤੁਹਾਨੂੰ ਦੱਸਣਾ ਚਾਹੁੰਦਾ ਕਿ ਘਬਰਾਉਣ ਦੀ ਲੋੜ ਨਹੀਂ,
ਆਪਾਂ ਇੰਗਲੈਂਡ ਵਰਗੀ ਵਧੀਆ ਜ਼ਿੰਮੇਵਾਰ ਸਰਕਾਰ 'ਚ ਬੈਠੇ ਹਾਂ। ਜੇਕਰ ਟਰੱਕ ਜਾ ਨਹੀਂ ਰਹੇ ਜਾਂ ਉੱਧਰੋਂ ਨਹੀਂ ਆ ਰਹੇ, ਇਹ ਕੋਈ ਜਾਣ ਬੁੱਝ ਕੇ ਬਣਾਈ ਹੋਈ ਗੱਲ ਆ, ਇੱਦਾਂ ਨਹੀਂ ਹੋ ਸਕਦੀ। ਕੋਈ ਇਸ਼ੂ ਆ ਗਿਆ ਇੱਥੇ ਤਾਂ ਹੁਣ ਕਰੋਨਾ ਦਾ ਇਸ਼ੂ, ਸਿਰਫ ਲੋਕਾਂ ਨੂੰ ਡਰਾਉਣ ਦੇ ਲਈ ਹੋ ਸਕਦਾ ਇੰਨਾ ਪ੍ਰੈਸ਼ ਪ੍ਰੈਸ਼ਰ ਸਾਡੇ 'ਤੇ ਪਾ ਦਿੱਤਾ ਜਾਵੇ ਬਈ ਅਸੀਂ ਇਹ ਕਹਿ ਦਈਏ ਵੀ ਨਹੀਂ ਜੀ ਚਲੋ ਠੀਕ ਹੈ ਹਜੇ ਇੱਕ ਸਾਲ ਹੋਰ ਰਹਿ ਲਓ ਯੂਰਪ ਨਾਲ ਜਾਂ ਦੋ ਸਾਲ ਹੋਰ ਰਹਿ ਲਓ ਯੂਰਪ ਨਾਲ, ਕਿਉਂਕਿ ਯੂਰਪ ਦਾ ਵੀ ਸਾਡੇ ਬਿਨਾਂ ਨਹੀਂ ਸਰਦਾ, ਸਾਡਾ ਵੀ ਉਹਨਾਂ ਦੇ ਬਿਨਾਂ ਨਹੀਂ ਸਰਦਾ ਹੁੰਦਾ। ਲੇਕਿਨ ਜਿਹੜੀ ਹੁਣ ਫੈਸਲਾ ਲੈ ਲਿਆ ਇਹ ਦੇਸ਼ ਨੇ, ਇਸ ਕਾਨੂੰਨ ਨੇ ਜੋ ਫੈਸਲਾ ਲੈ ਲਿਆ, ਜੋ ਇਹ ਸੰਸਦ ਨੇ ਫੈਸਲਾ ਲੈ ਲਿਆ ਔਰ ਵੱਡੇ ਪੱਧਰ 'ਤੇ ਫੈਸਲਾ ਲੈ ਲਿਆ, ਇਹ ਹੋਣਾ ਹੀ ਆ, ਹੁਣ ਇਹ ਹੋ ਕੇ ਰਹਿਣਾ ਆ। ਸੋ ਮੈਂ ਬੇਨਤੀ ਕਰਾਂਗਾ ਇਸ ਮੀਡੀਆ ਤੋਂ ਕਿ ਘਬਰਾਉਣ ਦੀ ਲੋੜ ਨਹੀਂ, ਕੋਈ ਜ਼ਿਆਦਾ ਕਾਹਲੀ ਕਰਨ ਦੀ ਲੋੜ ਨਹੀਂ, ਫੂਡ ਉਵੇਂ ਮਿਲਦਾ ਰਹੂਗਾ, ਬੜੇ ਬੜੇ ਸਟੋਰ ਜਿਹੜੇ ਉਵੇਂ ਖੁੱਲ੍ਹਦੇ ਰਹਿਣਗੇ। ਥੋੜ੍ਹੇ ਸਮੇਂ ਲਈ ਕਿਸੇ ਚੀਜ਼ ਨੂੰ ਜੇ ਅਸੀਂ ਵੱਧ ਖਾਂਦੇ ਹਾਂ, ਦੋ ਰੋਟੀਆਂ ਖਾਂਦੇ, ਅਸੀਂ ਡੇਢ ਖਾ ਲਈਏ, ਇੱਕ ਖਾ ਲਈਏ, ਇੱਦਾਂ ਵੀ ਹੋ ਜਾਂਦਾ ਹੁੰਦਾ ਮੌਸਮ, ਇੱਦਾਂ ਦਾ ਟਾਈਮ ਵੀ ਆ ਜਾਂਦਾ ਹੁੰਦਾ। ਅਗਲੀ ਗੱਲ ਜਿਹੜੀ ਦੇਖੋ ਚਾਲ ਜੀ, ਇੱਦਾਂ ਹੈ ਵੀ ਇਹ ਤਾਂ ਸਾਨੂੰ ਇੱਕ ਗੱਲ ਸਮਝ ਲੈਣੀ ਚਾਹੀਦੀ ਆ ਜੀ, ਜਦੋਂ ਇੱਥੇ ਲੋਕਡਾਊਨ ਹੋਇਆ ਸੀਗਾ ਜੀ, ਲੋਕਡਾਊਨ ਦੇ ਵਿੱਚ ਲੋਕ ਬਹੁਤ ਇੱਕਦਮ ਹੀ ਪੈਨਿਕ ਹੋ ਗਏ ਸੀਗੇ, ਬਿਲਕੁਲ ਬਿਲਕੁਲ, ਸ਼ਕਤਾ ਸਟੋਰਾਂ ਦੇ ਵਿੱਚ ਬਾਹਰ ਜਾ ਕੇ ਲਾਈਨਾਂ ਲਾ ਲਈਆਂ ਰਾਤ ਨੂੰ 2-2 ਵਜੇ ਤੱਕ ਜਾਂ ਸਵੇਰੇ ਅਰਲੀ। ਕਈ ਘਰ ਤਾਂ ਇਦਾਂ ਸੀ ਵੀ ਤੁਹਾਨੂੰ ਛੋਟੀ ਜਿਹੜੀ ਮਾਰਕੀਟ ਸੁਪਰ ਮਾਰਕੀਟ ਛੋਟੀ, ਉਹਦੇ ਕੋਲ ਓਨਾ ਸਮਾਨ ਨਹੀਂ ਜਿੰਨਾ ਘਰਾਂ ਦੇ ਵਿੱਚ ਸੀ। ਹਾਂਜੀ, ਉਹ ਵੀਡੀਓਜ਼ ਆਈਆਂ ਬਾਹਰ ਲੋਕਾਂ ਨੇ ਦਿਖਾਈਆਂ ਕਿੱਦਾਂ, ਹੈ ਨਾ, ਦੇਖੋ ਫੇਸਬੁੱਕ 'ਤੇ ਵੀ ਹੋਰ ਸੋਸ਼ਲ ਮੀਡੀਆ ਹੈਗਾ ਉਹਦੇ 'ਤੇ, ਹੈ ਨਾ, ਕਿੱਦਾਂ ਵਾਇਰਲ ਹੋਈਆਂ। ਦੇਖੋ ਲੋਕਾਂ ਨੇ ਜਿਹੜੀ ਉਹ ਹਫੜਾ ਦਫੜੀ ਸੀ ਇੱਕ, ਕਿਉਂਕਿ ਇਹੋ ਜਿਹੜਾ ਜਿਹੜਾ ਇਹ ਇੰਸੀਡੈਂਟ ਹੋਇਆ ਆ ਪੂਰੀ ਦੁਨੀਆ ਦੇ ਨਾਲ, ਇਹ ਹੋ ਸਕਦਾ ਕਿ ਪਹਿਲਾਂ ਚਾਹੇ ਪਲੇਗ ਫੈਲੀ ਸੀ ਉਦੋਂ ਵੀ ਹੋਇਆ ਸੀ, ਪਰ ਉਦੋਂ ਜਿਹੜੇ ਸਰਕਮਸਟੈਂਸਸ ਹੈਗੇ ਸੋਸ਼ਲ ਮੀਡੀਆ ਨਹੀਂ ਸੀ, ਹੋਰ ਸੀਗੇ, ਹੈ ਨਾ, ਦੁਨੀਆ ਦੇ ਦੁਨੀਆ ਨੂੰ ਕਿੱਦਾਂ ਪੱਖ ਕਿਹੜੇ ਪੱਖ ਤੋਂ ਦੇਖਿਆ ਜਾਂਦਾ ਸੀਗਾ। ਅੱਜ ਦੀ ਡੇਟ ਦੇ ਵਿੱਚ ਜਿਹੜੀ ਦੁਨੀਆ ਹੈ ਨਾ, ਉਹ ਤਾਂ ਬੰਦੇ ਦੇ ਇਰਦ ਗਿਰਦ ਹੀ ਆ, ਤੁਸੀਂ ਜਾਣੀ ਕਿ ਤੁਹਾਡੀ ਮੁੱਠੀ 'ਚ ਆ, ਤੁਹਾਡਾ ਮੋਬਾਈਲ ਆ, ਮੋਬਾਈਲ ਦੇ ਵਿੱਚ ਆ ਸਾਰੀ ਦੁਨੀਆ, ਹੈ ਨਾ। ਸੋ ਤੁਸੀਂ ਇਹ ਤੋਂ ਹੀ ਜੱਜ ਕਰ ਸਕਦੇ ਹਾਂ ਕਿਹੜੀ ਕੰਟਰੀ 'ਚ ਕਿੱਥੋਂ ਕੀ ਕੁਛ ਕੀ ਹੋ ਰਿਹਾ। ਸੋ ਪੈਨਿਕ ਹੋਣ ਦੀ ਲੋੜ ਨਹੀਂ ਹੈਗੀ, ਨਾ ਹੀ ਸਟੋਰੇਜ ਕਰਨ ਦੀ ਕੋਈ ਜ਼ਰੂਰਤ ਆ। ਦੇਖੋ ਇਹ ਵਾਇਰਸ ਆ, ਵਾਇਰਸ ਨੇ ਇਹਨੇ ਖਤਮ ਹੋ ਜਾਣਾ ਆ, ਜਿੱਦਾਂ ਆਪਾਂ ਪਹਿਲਾਂ ਵੀ ਗੱਲ ਕਰ ਰਹੇ ਹਾਂ, ਵੈਕਸੀਨ ਆ ਚੁੱਕੀ ਆ। ਦੇਖੋ ਜਿਹੜੇ ਪ੍ਰਿਕੋਸ਼ਨਸ ਆ ਉਹ ਤਾਂ ਸਾਨੂੰ ਹੁਣ ਅਖਤਿਆਰ ਹੈ, ਜਿਹੜੇ ਉਹ ਤਾਂ ਵਰਤਣੇ ਚਾਹੀਦੇ ਆ, ਕਿਉਂਕਿ ਜੇ ਅਸੀਂ ਆਪਣੀਆਂ ਜ਼ਿੰਦਗੀਆਂ ਬਚਾਉਣੀਆਂ ਅਤੇ ਆਪਣੇ ਰਿਸ਼ਤੇਦਾਰਾਂ ਦੀਆਂ, ਆਪਣੇ ਲਾਗ ਆਪਣੇ ਸਕੇ ਸੰਬੰਧੀਆਂ ਦੇ ਬਚਾਉਣੀਆਂ, ਤਾਂ ਸਾਨੂੰ ਇਹ ਪ੍ਰਿਕੋਸ਼ਨਸ ਤਾਂ ਵਰਤਣੇ ਪੈਣਗੇ। ਪਰ ਇਹ ਨਹੀਂ ਹੈਗਾ ਕਿ ਅਸੀਂ ਉਸ ਆੜ ਦੇ ਵਿੱਚ ਇੱਕ ਵੀ ਅਸੀਂ ਸਰ ਭੁੱਖੇ ਰਹਿ ਜਾਣਾ, ਜਾਂ ਅਸੀਂ ਸਟੋਰੇਜ ਕਰ ਲਈਏ ਇਹੋ ਜਿਹਾ ਸਾਰਾ ਕੁਛ, ਵੀ ਜਾਂ 4 ਮਹੀਨੇ ਲਈ 6 ਮਹੀਨੇ ਲਈ, ਤਾਂ ਬਾਕੀ ਜਿਹੜੇ ਲੋਕ ਆ ਸ਼ਾਇਦ ਉਹਨਾਂ ਨੂੰ ਉਹਦੀ ਜ਼ਰੂਰਤ ਨਹੀਂ ਹੈਗੀ। ਸੋ ਇੱਦਾਂ ਪੈਨਿਕ ਹੋਣ ਦੀ ਕੋਈ ਜ਼ਰੂਰਤ ਨਹੀਂ ਹੈ ਜੀ। ਬਹੁਤ ਮਿਹਰਬਾਨੀ ਜੀ, ਕਰੋਨਾ ਵਾਇਰਸ ਨਾਲ ਕੁਛ ਸਾਡੇ ਕੋਲ ਇਹ ਖਬਰਾਂ ਸੀਗੀਆਂ ਜਿਹੜੀਆਂ ਕਿ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਜ਼ਰੂਰੀ ਸੀ। ਉਹ ਤਾਂ ਵੈਸੇ ਇੱਕ ਹੈਗੀ ਚੀਜ਼ ਵੀ ਜ਼ਰੂਰ ਫਿਕਰ, ਜਿੱਦਾਂ 39,000 ਕੇਸ, 39,500 ਕੇਸ ਇਸ ਟਾਈਮ, ਹਾਂ 700 ਲੋਕਾਂ ਦੇ ਕਰੀਬ, 700-750 ਕਰੀਬ ਲੋਕ ਜਾਨ ਗੁਆ ਚੁੱਕੇ ਹਾਂ। ਸੋ ਬਈ ਜਿੰਨਾ ਪ੍ਰੀਕੋਸ਼ਨ, ਜਿੰਨੇ ਵਿਚਾਰ ਤੁਸੀਂ ਕੱਸਦੇ ਹੋ, ਜਿੰਨਾ ਬਚਾਅ ਕਰ ਸਕਦੇ ਹੋ ਉਹ ਜ਼ਰੂਰ ਕਰਨਾ ਚਾਹੀਦਾ, ਅਤੇ ਆਪਣੀ ਡਿਸਟੈਂਸਿੰਗ, ਆਪਣਾ ਫਾਸਲਾ ਰੱਖੋ ਇੱਕ ਦੂਸਰੇ ਨਾਲ, ਜਿਹੜਾ ਕਿ ਕਹਿੰਦੇ ਨੇ ਹੱਥਾਂ ਨੂੰ ਸੈਨੇਟਾਈਜ਼ਿੰਗ ਲਾ ਕੇ ਬਾਹਰ ਜਾਓ। ਅਤੇ ਇਹ ਨਾ ਸੋਚ ਕੇ ਜਾਓ ਕਿ ਮੈਂ ਸੈਨੇਟਾਈਜ਼ਿੰਗ ਉੱਥੇ ਜਾ ਕੇ ਲਾ ਲੂੰਗਾ, ਉੱਥੇ ਟੈਸਕੋ 'ਚ ਪੇ ਹੋਊਗੀ ਨਹੀਂ, ਘਰੋਂ ਸੈਨੇਟਾਈਜ਼ਿੰਗ ਲਾ ਕੇ ਜਾਣ ਦੀ ਕੋਸ਼ਿਸ਼ ਕਰੋ ਜਿਹੜੀ ਕਿ ਤੁਹਾਡੇ ਲਈ ਚੰਗੀ ਹੈਗੀ ਆ, ਅਤੇ ਮਾਸਕ ਕੋਲ ਰੱਖੋ। ਅਤੇ ਇਹ ਚੀਜ਼ਾਂ ਹੈਗੀਆਂ ਜਿਹੜੀ ਪ੍ਰੀਕੋਸ਼ਨ ਸਾਨੂੰ ਕਰਨੀ ਚਾਹੀਦੀਆਂ, ਸਾਡੇ ਲਈ ਇਹ ਠੀਕ ਹੈਗੀਆਂ, ਕੁਛ ਨਾ ਕੁਛ ਇਹਨਾਂ ਦਾ ਫਾਇਦਾ ਜ਼ਰੂਰ ਸਾਨੂੰ ਹੋ ਰਿਹਾ। ਸਮੇਂ ਸਮੇਂ ਪਿਆਰੇ ਦਰਸ਼ਕੋ ਬਿਮਾਰੀਆਂ ਫੈਲਦੀਆਂ ਰਹੀਆਂ ਨੇ, ਹੈਜਾ ਹੋ ਗਿਆ ਜਾਂ ਪਲੇਗ ਹੋ ਗਈ, ਜਾਂ ਜਿਹੜੀ ਸਭ ਤੋਂ ਭਿਆਨਕ ਬਿਮਾਰੀ ਸਾਡੇ ਸਮੇਂ ਜਦੋਂ ਅਸੀਂ ਪੈਦਾ ਹੋਏ ਸੀ 5-6 ਸਾਲ ਦੇ ਜਾਂ 6 ਸਾਲ ਦੇ ਸੀ, ਉਸ ਵੇਲੇ ਸਭ ਤੋਂ ਮਾੜੀ ਬਿਮਾਰੀ ਜਿਹੜੀ ਸੀ TB ਨੂੰ ਮੰਨਿਆ ਜਾਂਦਾ ਸੀ। ਹਾਂਜੀ, ਵੀ ਤਪਦਿਕ ਜਿਹਨੂੰ ਅਸੀਂ ਕਹਿੰਦੇ ਹਾਂ, TB ਦਾ ਰੋਗ ਜਿਹਨੂੰ ਹੋ ਗਿਆ ਉਹਨੂੰ ਘਰ 'ਚੋਂ ਵੱਖਰਾ ਰੱਖਿਆ ਜਾਂਦਾ ਸੀ, ਤਾਂ ਇਹ ਵੀ ਸੇਮ ਉਹੀ ਰੋਗ ਸੀਗਾ, ਇਨਸਾਨ ਤੋਂ ਇਨਸਾਨ ਨੂੰ ਫੈਲਦਾ, ਕੋਹੜ ਇਨਸਾਨ ਤੋਂ ਇਨਸਾਨ ਨੂੰ ਫੈਲਦਾ, ਮਿਰਗੀ ਭਾਵੇਂ ਇਨਸਾਨ ਤੋਂ ਇਨਸਾਨ ਨੂੰ ਨਹੀਂ ਸੀ ਫੈਲਦੀ, ਵੀ ਇੱਕ ਬੜੀ ਭਿਆਨਕ ਬਿਮਾਰੀ ਮੰਨੀ ਗਈ ਸੀ। ਉਸ ਵੇਲੇ ਜਿਹੜੇ ਲੋਕ ਮਰੇ, ਮੈਡੀਕਲ ਦੀ ਨਿਗਾਹ 'ਚੋਂ ਸ਼ਹੀਦੇ ਹੋਏ, ਉਹਨਾਂ ਦੀਆਂ ਜਾਨਾਂ ਗਈਆਂ, ਉਹਨਾਂ ਦੇ ਗਾਂਹ ਆਉਣ ਵਾਲੀ ਪੀੜ੍ਹੀ ਨੇ ਨਵੀਆਂ ਦਵਾਈਆਂ ਦਿੱਤੀਆਂ, ਪੋਲੀਓ ਵਰਗੀ ਬਿਮਾਰੀ ਜਿਹੜੀ ਭਾਰਤ ਦੇ ਵਿੱਚ ਪੂਰੀ ਤਰ੍ਹਾਂ ਜੜ੍ਹ ਤੋਂ ਖਤਮ ਆ। ਸੋ ਇਹ ਸਹਿਣੀਆਂ ਪੈਂਦੀਆਂ, ਉਸ ਵਕਤ ਅੱਜ ਮੈਂ ਤੁਹਾਡੇ ਨਾਲ ਗੱਲਾਂ ਕਰਦਾ ਹਾਂ, ਕੱਲ੍ਹ ਨੂੰ ਮੈਂ ਜਾ ਕੇ ਇਹਦੇ ਵਿੱਚ ਘੇਰੇ 'ਚ ਆ ਜਾਵਾਂ, ਮੇਰੇ ਤੋਂ ਖਰ ਸਰਚ ਹੋਏਗੀ ਵੀ ਇਹਨੂੰ ਕੀ ਹੋਇਆ ਸੀ, ਮੇਰੇ ਵਾਲੀ ਚੀਜ਼ ਸ਼ਾਇਦ ਕਿਸੇ ਦੇ ਗਾਂਹ ਕੰਮ ਆ ਜਾਏ, ਜਾਂ ਕਿਸੇ 'ਤੇ ਵੀ ਜੋ ਸਰਚਾਂ ਹੋ ਰਹੀਆਂ। ਸੋ ਫਿਰ ਦੱਸੋ, ਆਪਣੇ ਆਪਣੇ ਆਲੇ ਦੁਆਲੇ ਦਾ ਖਿਆਲ ਰੱਖੋ, ਜੋ ਸਰਕਾਰ ਨੇ ਕਿਹਾ ਮੈਂ ਫਿਰ ਬੇਨਤੀ ਕਰਦਾ, ਸਾਡਾ ਇੱਥੇ ਕੋਈ ਵੀ ਮਕਸਦ ਤੁਹਾਨੂੰ ਡਰਾਉਣਾ ਨਹੀਂ, ਸਮਝਾਉਣਾ ਜ਼ਰੂਰ ਇੰਨਾ ਹੈਗਾ ਕਿ ਜਿੰਨੀ ਸਾਡੇ ਕੋਲ ਸਾਡੇ ਨਾਲੋਂ ਤੁਹਾਡੇ ਕੋਲ ਵੱਧ ਸਮਝ ਹੈਗੀ ਆ। ਹਾਲਾਤਾਂ ਨੂੰ ਦੇਖਦੇ ਹੋਏ ਪਹਿਲਾਂ ਵਾਂਗੂ ਪੈਨਿਕ ਨਹੀਂ ਹੋਣਾ,
ਸੋ ਬਾਹਰ ਜਾਓ ਸਮਾਨ ਜਿਹੜਾ ਲੈਣ ਵਾਲਾ ਮਿਲ ਜਾਣਾ ਆਸਾਨੀ ਦੇ ਨਾਲ ਦੌੜ ਭੱਜ ਕਰਨ ਦੀ ਕੋਈ ਜ਼ਰੂਰਤ ਨਹੀਂ ਆ ਕੰਮਾਂ 'ਤੇ ਵੀ ਜਾਣ ਦੀ ਜੇ ਸਰਕਾਰ ਤੁਹਾਨੂੰ ਆਗਿਆ ਦੇ ਤਾਂ ਬੜੇ ਹਿਸਾਬ ਦੇ ਨਾਲ ਜਾਣਾ ਹੈਗਾ ਕਰੋਨਾ ਨਾਲ ਸੰਬੰਧਿਤ ਸਾਡੇ ਕੋਲ ਇੰਨੀ ਕੁ ਜਾਣਕਾਰੀ ਸੀ ਜਿਹੜੀ ਤੁਹਾਡੇ ਤੱਕ ਪਹੁੰਚਾਈ ਆ ਚੱਲਦੇ ਹਾਂ ਸਾਡਾ ਵੱਖਰਾ ਮਸਲਾ ਜਿਹੜਾ ਉਹ ਪੰਜਾਬ ਨਾਲ ਸੰਬੰਧਿਤ ਹੈ ਕਿਸਾਨੀ ਕਿਸਾਨੀ ਬਾਰੇ ਬਹੁਤ ਸਾਰੀਆਂ ਸੰਸਥਾਵਾਂ ਨੇ 32 ਸੰਸਥਾਵਾਂ ਮੰਨੀਆਂ ਗਈਆਂ ਸੀ ਵੀ ਜਦੋਂ ਪੰਜਾਬ 'ਚੋਂ ਸ਼ੁਰੂ ਹੋਈਆਂ ਜਿਹੜੀਆਂ ਜਥੇਬੰਦ ਕਿਸਾਨ ਜਥੇਬੰਦੀ ਸੀਗੀਆਂ ਲੇਕਿਨ ਜਦੋਂ ਭਾਰਤ ਸਾਰਾ ਇਕੱਠਾ ਹੋਇਆ ਤਾਂ 500 ਤੋਂ ਉੱਪਰ ਜਿਹੜੀਆਂ ਜਥੇਬੰਦੀਆਂ ਸਾਹਮਣੇ ਆਈਆਂ ਪਰ ਇੱਕ ਹੋਰ ਜਥੇਬੰਦੀ ਜਿਹੜੀ ਸਾਹਮਣੇ ਆਈ ਹੈ ਮੈਂ ਪਿਆਰੇ ਦਰਸ਼ਕੋ ਦੱਸਦਾ ਜਿਹੜਾ ਸੰਘਰਸ਼ ਚੱਲ ਰਿਹਾ ਆ ਬਾਰਡਰਾਂ ਦੇ ਉੱਤੇ ਦਿੱਲੀ ਦੇ ਬਾਰਡਰਾਂ 'ਤੇ ਉਹਨਾਂ ਵਿੱਚੋਂ ਸ਼ਾਇਦ ਹੀ ਕੋਈ ਇਹੋ ਜਿਹਾ ਕਿਸਾਨ ਹੋਊਗਾ ਜਿਹੜਾ ਇਹ ਚਾਹੂਗਾ ਕਿ ਉਹ ਮੋਦੀ ਦੇ ਨਾਲ ਬੈਠ ਕੇ ਮੀਟਿੰਗ ਕਰਦਾ ਹੋਵੇ ਉਹਦੀ ਗੱਲ ਸੁਣਦਾ ਹੋਵੇ ਨਕਲੀ ਕਿਸਾਨ ਅਤੇ ਨਕਲੀ ਜਥੇਬੰਦੀਆਂ ਨੂੰ ਮੂਹਰੇ ਬਿਠਾਲ ਕੇ ਉਹਨਾਂ ਦੀ ਫੋਟੋ ਜਿਹੜੀ ਆ ਉਹ ਦਿਖਾਲੀ ਗਈ ਆ ਵੀ ਮੋਦੀ ਦੀ ਜਥੇਬੰਦੀਆਂ ਨਾਲ ਗੱਲ ਹੋ ਰਹੀ ਆ ਇਹਦੇ ਬਾਰੇ ਕੁਲਵੰਤ ਜੀ ਭਗਵੰਤ ਜੀ ਤੁਸੀਂ ਕੌਣ ਰੇਟ ਕਰੋਗੇ ਹਾਂਜੀ ਮੈਂ ਇੱਕ ਛੋਟੀ ਜਿਹੀ ਕਰਦਾ ਫਿਰ ਨਾਲ ਇਹ ਐਡ ਕਰ ਲੈਣਗੇ ਜੀ ਦੇਖੋ ਜਿੱਦਾਂ ਆਪਾਂ ਪਿਛਲੇ ਦਿਨਾਂ 'ਚ ਦੇਖਿਆ ਕਿ ਮੋਦੀ ਦੀ ਜਿਹੜੀ ਉਹ ਇੰਟਰਵਿਊ ਆ ਇੰਟਰਵਿਊ ਨਹੀਂ ਮਤਲਬ ਉਹ ਉਹਨਾਂ ਨਾਲ ਗੱਲਬਾਤ ਕਰਦਾ ਜਥੇਬੰਦੀਆਂ ਜਿਹੜੀਆਂ ਕਿ ਇਹਨਾਂ ਨੇ ਨਿਊਜ਼ ਦੇ ਵਿੱਚ ਦਿੱਤਾ ਕਿ ਸਾਡੀ ਕਿਸਾਨ ਜਥੇਬੰਦੀਆਂ ਨਾਲ ਗੱਲਬਾਤ ਹੋਈ ਆ ਜੀ ਇੰਡੀਅਨ ਗਵਰਨਮੈਂਟ ਦੀ ਹੈ ਨਾ ਜਿਹਦੇ ਵਿੱਚ ਮੋਦੀ ਇੱਕ ਬੈਠਾ ਪਰ ਬੈਠਾ ਕਿੱਥੇ ਆ ਉਹ ਰੈੱਡ ਕਾਰਪੇਟ 'ਤੇ ਜੀ ਚੇਅਰਸ ਡਾਈਆਂ ਹੋਈਆਂ ਆ ਅਤੇ ਲੋਕ ਬੈਠੇ ਆ ਉਹਦੇ ਵਿੱਚ ਜ਼ਿਆਦਾ ਸਿੱਖ ਚਿਹਰੇ ਵੀ ਆ ਜੀ ਕਿਉਂਕਿ ਪੰਜਾਬ ਤੋਂ ਇਹ ਮੂਵਮੈਂਟ ਸ਼ੁਰੂ ਹੋਈ ਆ ਉਹਦੇ ਨਾਲ ਰਿਲੇਟਡ ਆ ਅਤੇ ਉਹਦੇ ਕਰਕੇ ਫਿਰ ਦੇਖੋ ਇਹ ਕਿੱਦਾਂ ਲੋਕਾਂ ਨੂੰ ਬੁੱਧੂ ਮੂਰਖ ਬਣਾਉਂਦੇ ਆ ਇਹ ਸਾਰੇ ਜਿਹੜੇ ਲੋਕ ਆ ਉਹ ਬਾਅਦ ਵਿੱਚ ਕਲੀਅਰ ਵੀ ਹੋ ਗਿਆ ਉਹ ਕੌਣ ਸੀਗੇ ਜਿਹੜੇ ਉਹਨਾਂ ਦੇ ਮੂਹਰੇ ਬੈਠੇ ਸੀ ਉਹ RSS ਦੇ ਬੰਦੇ ਆ ਉਹਨਾਂ ਨੂੰ ਦੇਖੋ ਲਿਆ ਕੇ ਉਹਨਾਂ ਨੂੰ ਲੋਕਾਂ ਨੂੰ ਇਹ ਗੱਲ ਕਹਿ ਕਿ ਕਿਸਾਨ ਜਥੇਬੰਦੀਆਂ ਨਾਲ ਸਾਡੀ ਮੀਟਿੰਗ ਚੱਲ ਰਹੀ ਆ ਇੰਨੀਆਂ ਕਿਸਾਨ ਜਥੇਬੰਦੀਆਂ ਹੈਗੀਆਂ ਜਿਹੜੀਆਂ ਕਿ ਇਸ ਬਿੱਲਾਂ ਨੂੰ ਫਾਇਦੇਮੰਦ ਦੱਸ ਰਹੀਆਂ ਕਿ ਇਹਨਾਂ ਦੇ ਫਾਇਦੇ ਆ ਇਹ ਲੋਕ ਸਮਝਦੇ ਨੇ ਕਿੱਦਾਂ ਬੁਰਗਲਾਇਆ ਜਾਂਦਾ ਕਿ ਕਿਸਾਨ ਤਾਂ ਪਹਿਲਾਂ ਤਾਂ ਕਹਿੰਦੇ ਸੀ ਕਿਸਾਨ ਤਾਂ ਅਨਪੜ੍ਹ ਹੁੰਦੇ ਆ ਵੀ ਇਹਨਾਂ ਦੇ ਕਿਸਾਨ ਜਿਹੜਾ ਉਹਨੂੰ ਕਿਸਾਨ ਕਿਹਾ ਜਾਂਦਾ ਇਹਦੇ ਪਾਟੇ 'ਚ ਕੱਪੜੇ ਪਾਏ ਹੋਣ ਅਤੇ ਉਹ ਸਿੱਧਾ ਜਿਹਾ ਬੋਲਦਾ ਹੋਵੇ ਅਤੇ ਉਹਨੂੰ ਕੁਛ ਪਤਾ ਨਾ ਹੋਵੇ ਪਰ ਅੱਜ ਕਿਸਾਨੀ ਇਹੋ ਜਿਹੀ ਨਹੀਂ ਹੈ ਕਿਸਾਨਾਂ ਦੇ ਬੱਚੇ ਪੜ੍ਹੇ ਲਿਖੇ ਆ ਕਿਸਾਨ ਖੁਦ ਪੜ੍ਹੇ ਲਿਖੇ ਆ ਸੋ ਉਹਨਾਂ ਨੂੰ ਸਭ ਕੁਛ ਪਤਾ ਆ ਇਹ ਜਿਹੜਾ ਮੂਰਖ ਬਣਾਉਣ ਦਾ ਨਾ ਪ੍ਰਕਿਰਿਆ ਜਿਹੜੀ ਇੰਡੀਆ ਦੀ ਪੂਰੇ ਭਾਰਤ ਦੀ ਆ ਇਹ ਜਿਹੜੇ ਪੋਲੀਟੀਸ਼ਨਾਂ ਵੱਲੋਂ ਚੱਲ ਰਹੀ ਆ ਇਹ ਅੱਜ ਤੱਕ ਐਕਸਪੋਜ਼ ਹੋ ਚੁੱਕੇ ਆ ਅੱਜ ਇਹ ਆਮ ਬੱਚੇ ਨੂੰ ਪਤਾ ਲੱਗ ਗਿਆ ਆ ਕਿ ਇਹ ਲੋਕ ਢੀਠ ਅਤੇ ਬੇਕਾਰ ਬੇਵਕੂਫ ਲੋਕਾਂ ਨੂੰ ਬਣਾ ਸਕਦੇ ਆ ਬਸ ਹੋਰ ਕੁਛ ਨਹੀਂ ਇਹਨਾਂ ਦੇ ਪੱਲੇ ਇਹ ਲੋਕ ਡਰਾਊ ਨੇ ਡਰਾਊ ਨੇ ਹੁਣ ਦੇਖੋ ਅੰਦਰ ਬੜੇ ਫਿਰਦੇ ਆ ਕਿ ਨਹੀਂ ਹੁਣ ਨਹੀਂ ਬਾਹਰ ਨਿਕਲਦੇ ਹੈਗੇ ਹੁਣ ਪਤਾ ਆ ਵੀ ਛਿੱਤਰ ਕਿਤੋਂ ਨਾ ਕਿਤੋਂ ਪੈਣੇ ਆ ਸਾਡੇ ਜਿਹੜੀ ਕਿ ਲੋਕਾਂ ਦਾ ਖਰੋਚ ਹੈ ਨਾ ਜਿਹੜਾ ਮਨਾਂ ਦੇ ਵਿੱਚ ਇੱਥੋਂ ਤੱਕ ਆ ਇਹਦੇ 'ਤੇ ਵੀ ਗੱਲ ਕਰਦੇ ਪਿਆਰੇ ਦਰਸ਼ਕੋ ਮੈਨੂੰ ਕੁਲਵੰਤ ਜੀ ਹੋਣੀ ਜਿਹੜੀ ਗੱਲ ਕਹੀ ਆ ਵੀ ਉਹਨਾਂ ਨੂੰ ਉਹ ਸਮਝਦੇ ਨੇ ਵੀ ਐਵੇਂ ਪੁਰਾਣੇ ਜਿਹੇ ਕੱਪੜੇ ਪਾਏ ਆ ਜਿਹੜਾ ਸਿੱਧਾ ਸਿੱਧਾ ਜਿਹਾ ਬੋਲਦਾ ਉਹ ਕਿਸਾਨ ਹੁੰਦਾ ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਵੀ ਬੇਵਕੂਫੋ ਜੇ ਸਿੱਧਾ ਸਿੱਧਾ ਕਿਸਾਨ ਹੁੰਦਾ ਉਹ ਕੱਪੜੇ ਪਾਉਂਦਾ ਫਿਰ ਯੂਨੀਵਰਸਿਟੀਆਂ ਕਿਹਦੇ ਲਈ ਖੋਲੀਆਂ ਜਿਹਨਾਂ ਨੇ ਯੂਨੀਵਰਸਿਟੀਆਂ 'ਤੇ ਪੜ੍ਹਾਈ ਕਰਨੀ ਆ ਉਹਨਾਂ ਨੂੰ ਅੰਗਰੇਜ਼ੀ ਨਹੀਂ ਆਉਣੀ ਉਹ ਉਹਨਾਂ ਕੋਲ ਵੱਡੀਆਂ ਗੱਡੀਆਂ ਨਹੀਂ ਆਉਣੀਆਂ ਭਾਰਤ ਦੀ ਮਾਨਸਿਕਤਾ ਅਜੀਬ ਜਿਹੀ ਆ ਜੀ ਅੱਜ ਨਾ ਜਿਹੜੀ ਆਪਾਂ ਬਹੁਤ ਇੱਕੋ ਆਪਾਂ ਨੂੰ ਬਹੁਤ ਹੀ ਕਈ ਗੱਲਾਂ ਦੇ ਸਿਰੇ ਗੰਢ ਹੁੰਦੀ ਆ ਅਤੇ ਵੀ ਜਿੱਦਾਂ ਅਸਲ 'ਚ ਜੋ ਕੁਛ ਇਹ ਮੋਦੀ ਸਰਕਾਰ ਤਾਂ ਬਿਲਕੁਲ ਇਹਨਾਂ ਨੇ ਜੇ ਹੁਣ ਉਹ ਪਰਸੋਂ ਚੌਥੇ ਚੌਥੀ ਦੀ ਗੱਲ ਹੈਗੀ ਆ ਰਕਾਬਗੰਜ ਗੁਰਦੁਆਰਾ ਸਾਹਿਬ ਗਏ ਸੀਗੇ ਉੱਥੇ ਗਿਆ ਮੱਥਾ ਟੇਕਣ ਗਿਆ ਨਾਲ ਉਹਨੇ ਕਈ ਸਿੱਖ ਭਰਾ ਵੀ ਨਾਲ ਰਲਾ ਲਏ ਅਤੇ ਉਹ ਮਤਲਬ ਕਹਿੰਦਾ ਜਿਹੜੀ ਇਸ ਤਰ੍ਹਾਂ ਜਿਹੜੇ ਸਰਕਾਰਾਂ ਨੇ ਨਾ ਇਹ ਜਾਂ ਇਹ ਖਾਸ ਕਰਕੇ ਮੋਦੀ ਦੀ ਗੱਲ ਕਰਦੇ ਹਾਂ ਇਸ ਬਿਲਕੁਲ ਲੋਕਾਂ ਨੂੰ ਬੁੱਧੂ ਸਮਝਦੀਆਂ ਨੇ ਬਿਲਕੁਲ ਬੁੱਧੂ ਹੁਣ ਮੇਰੇ ਖਿਆਲ ਆ ਬਈ ਜਿੰਨੇ ਮੇਰੇ ਵੀ ਦਰਸ਼ਕ ਦੇਖਦੇ ਪਏ ਨੇ ਉਹ ਰੋਜ਼ ਚੱਲਵੀਂ ਦੇਖਦੇ ਹਾਂ ਕਿ ਕਿਸ ਤਰ੍ਹਾਂ ਆਪਣੇ ਦਿੱਲੀ ਦੇ ਬਾਰਡਰਾਂ ਦੇ ਜਿਹੜੀ ਕਿਸਾਨ ਜਥੇਬੰਦੀਆਂ ਦੇ ਜਾਂ ਕਿਸਾਨ ਬੈਠੇ ਨੇ ਉਹਨਾਂ ਦੇ ਜਥੇਬੰਦਕ ਆਗੂ ਉੱਥੇ ਬੈਠੇ ਨੇ ਪਰ ਇੱਕੋ ਬੰਦਾ ਜਿਹਨੇ ਤੁਹਾਨੂੰ ਪਹਿਲਾਂ 15 ਲੱਖ ਦੀ ਮੈਂ ਘੜ ਘੜ ਕੇ ਗੱਲ ਕਰਦੇ 15 ਲੱਖ ਦੇ ਤੁਹਾਡੇ ਅਕਾਊਂਟ ਭਰ ਦਿੱਤੇ ਆ ਉਹ ਬੰਦਾ ਜਿਹਨੇ ਬੁਲਟ ਟ੍ਰੇਨ ਚਲਾ ਦਿੱਤੀਆਂ 200 ਕਰੋੜ ਜੋਬਸ ਦੇ ਦਿੱਤੀਆਂ ਹੋਰ ਕਿੰਨਾ ਕੁਛ ਉਹਨੇ ਲਿਆ ਕੇ ਦੇ ਦਿੱਤਾ ਤੁਹਾਨੂੰ ਉਹ ਬੰਦੇ ਕੋਲੋਂ ਜੇ ਮੇਰੇ ਵੀਰ ਉਹ ਮੈਂ ਮਾਫੀ ਦਾ ਜਾਚਕਾਂ ਵੀ ਕੋਈ ਆਦਮੀ ਕੋਈ ਬਿਲਕੁਲ ਸਿਰੇ ਦਾ ਵਿਚਾਰਾ ਸਿੱਧਾ ਸਾਧਾ ਹੋਊਗਾ ਨਾ ਪਰ ਜਿਵੇਂ ਤੁਸੀਂ ਪੈਸੇ ਦੀ ਗੱਲ ਕੀਤੀ ਉੱਥੇ ਮੈਨੂੰ ਇੱਕ ਗੱਲ ਹੋਰ ਯਾਦ ਆਈ ਹੈ ਵੀ ਕਿਸੇ ਮਿਨਿਸਟਰ ਨੇ ਇਹ ਕਿਹਾ ਵੀ 29 ਦਸੰਬਰ ਤੱਕ ਕਿਸਾਨਾਂ
किन्ने करोड़ों इंसानों के करोड़ों रुपये जमा आपके खाते चल जाने, एक होर झूठ नवा आया जी। हाँ जी हाँ बिल्कुल उस तरह आने चु बल्कि लोग ना जिदा हूँ किसान जथेबंदियों उन्हें गल की है कोलों बंदे खड़े करके जिन्हें शक्ल भी किसानों वर्गिया ने किसान की तो बेचारे मूँह तो लिखा है भी मैं किसान खेती करने आया तो वो बंदे जो मूहरे बैठे से वो मीटिंगा के देख सकते हो उन्होंने पहरावे तो उन्होंने गलों बातों तो भी वो लोग किस तरह के है सू मैनू कोई कहे जाके भी मैं इंग्लैंड चो किसानी करता करदा पाया तो शक्ल दस दी है बाहर नहीं आ सकते उन्होंने भाजड़ा पै रही। हाँ जी हरियाणा का मुख्यमंत्री खट्टड़ देखो मैं थोड़ी एक होर थोड़ी एक ऐड कर दा गल जिदा हुण मोदी ने चुप चपीते आके सवेरे सवेरे के गुरु घर उन्होंने मत्था टेकया उन्हें है ना जी मत्था टेकना कोई बुरी गल नहीं है बिल्कुल गुरु घर आया हो कोई भी आ सकता बिल्कुल पर जिदा उन्होंने सिरोपाए दिता गया जी देखो सरोपाए जिहड़े हैगे आ जिहड़ी इह परंपरा आ एक जिम्मेवार बंदे लई आ जी जिहड़ी सही जे आपां समझीए तां जिहड़ा कि सच्चा सुच्चा नेक चंगा इंसान होवे जी उह किद्दां चाहे आपां इहनूं धर्म दे नाल नहीं जोड़दे हैगे जी क्योंकि एक पासे तां पूरा देश पूरा भारत सड़कां ते बैठा है ना सो एक पासे उहनूं गुरु घर जे उह आया तां उहनूं सिरोपाए दित्ता जांदा तां देखो जे कोई चंगा इंसान है जिहने कोई देश लई कीता कौम लई कीता उहनूं देणा वी चाहीदा पर जिहने हजे सिर्फ ते सिर्फ लोकां नूं वंडण दा ही काम कीता आ लोकां नूं बरगलाउण दा ही काम कीता आ लोकां नूं फिरका प्रस्त दे विच पाया आ लोकां नूं एक दूजे नाल लड़ाया ही आ सो इहो जिहे इंसान नूं थोड़ा जिहा मैनूं लगता कि मैं परसनली सोचदा भी उहनूं ग्रेज करना चाहीदा इह हो सकदा तुहाडी इह गल थोड़ी होर पासे जांदी है क्योंकि हो सकदा क्योंकि उह चार वारी मुख्यमंत्री रहा गुजरात दा एक बारी प्राइम मिनिस्टर पहला पूरी टर्म की थी हुण फिर लोकां दे विच क्रोश है इस चीज दा इस वेले जिहड़ा इस वेले हालात है वो मोदी दे पक्ष दे नहीं गए लेकिन जिहड़ा उत्थे उहनूं सरोपा दित्ता गया मैनूं वो साडी समझ तों बाहर है वी उह असल विच की है मैं गुस्ताखी फिर माफ़ी मंगदा कि असल दे विच बाणी दे विच वी हैगा सारा कि जिहड़ा राज है ना ते इह धर्म नूं कंट्रोल करदा जी इह सब नूं पता बाणी विच तो एक गल जी है ना भी जिहड़े वो लोग ने राजनीतिक लोग ने उन्होंने धर्म एक बहुत चंगी खेलने वाली चीज़ हैगी उन्होंने लोगों वो जिस तरह दिखाया हूँ जे मेरे वीर सिख वीर देखते हैं भी उस बंद ने सरोपा दिता जिन्हें लोगों ने सरोपा दिता उन्होंने इंक्वायरी होनी चाहिए आ भी वह बंदा जिन्हें सारे सारा पंजाब सारा साडा जी किसानी है उन्हें सूली टंगया पाया मुसीबत पाई है तो बंदा तो पैदा नबेड़ते हैं लोगों से छड़ते हैं रीज़न यह भी मेरे टीचर है बरियाम सिंह संधु जिन्हों को मैं कॉलेज के खालसा कॉलेज ने अज ही उन्होंने पोस्ट आई है कि मैं दिल्ली मत्था टेकन गया गुरु घर च बहुत बड़ा नाम है डॉक्टर बरियाम सिंह संधु का प्रोफेसर भी ने वो कहें कि मैं जो गुरु घर मत्था टेकन ही लगा सी एक बंदा मेरे पैरों को हाथ लाने लग पाया मैं क्या भी कौन है कहिंदा जी मैं थोड़े को पढ़िया तुम मेरे गुरु जी हाँ तो उत्थे तबला बजाउंदा सी जां कुछ कीर्तनियां दे जथे शामिल सी उठ के मेरे को आ गया तो उन्होंने रिक्वेस्ट की कि इन्हों दिता जाए सरपाओ कहते सरपाओ दिता जाए मैं सरपाओ दे दिता है रिकॉर्डड आ बरियाम संधु की वैबसाइट फेसबुक पर जाके देख लियो उन्होंने उन्होंने दे दिता तो बाद जो कहता मैं लैके एन होने लगा तो एक बंदा होर आ गया गुरुद्वारे चो कहिंदा भी तू दिलवाग सिंह शायद उन्होंने कहिंदा दिलवाग सिंह नूं किन्ने पैसे दिते सरोपा लैण लई बरियाम सिंह संधु नूं पुछिया वो कहिंदा भी मैं इहनूं पैसे कहते देने कहिंदे असीं 100 रुपए तो घट दिंदे नहीं तू किन्ने पैसे दिते सी जिहड़ा बंदा उत्थे 100 रुपया दऊगा असीं उहनूं दिंदे आ वो कहिंदा भी हुण मैं कदी अपने सन्मान नूं देखा कि जां मैं इहनूं मिले हुए सन्मान नूं देखा जां इहनूं कहां मैं भाई वापस लै लां सरोपा जिहड़ा ना इह आपां छड्ड लईए इक ते गल फिर करांगे सो खटकड़ कलां जिहड़ा सॉरी खटकड़ जिहड़े आ हरियाणे दे मुख्यमंत्री उहनूं भज्जणा पिया भजाया किसानां ने तुसीं रेट करोगे कि जां तुसीं करोगे। हाँ जी असल च मेरे ख्याल बहुते भी आप सारे टाइम देखते हैं देखे होना कि असल के जोड़ा खट्टर है उन्हें पहला भी मोदी के कहे के उत्ते पंजाब के अपने आँदे अपने किसान वीर हरियाणा के बॉर्डर रोकने की कोशिश की सी जिहड़ा जिहदे विच उहनूं मूँह दिखाणी पई उहदे सारे उन्होंने जिहड़े खाइया पट्टियां जो उन्हें गैस अथरू गैस चलाई उस तो चले हुण उन्हें जिहड़ा आ जिहड़ा लोकां दा हड़ है ना उहनूं समझ आना चाहीदा पर इह लोक नहीं समझदे वी लोकां दा हड़ जदों खड़ा हो गया ना किते वी दुनिया दे विच दुनिया दा इतिहास भरिया पिया आ रशिया चाइना जां अमेरिका दे विच जो लोक जिथे खड़े हुए ने अज तक अपने आह
ब्लैक लाइव मैटर जी है मूवमेंट देखी होनी है जो लोग खड़े होते हैं ना लोग वो मूहे खड़ना ये लोग फिर इन्हों को पता लग जाता भी इन्हें जो इन्हों ना इस टाइम कुछ दिता तो इन्होंने सानू तो उ बिल्कुल खट्टर उही हुई है वह लोगों पानिया की गल कर निकलिया बहर तो लोगों ने कहा भी सानू हुण होर कोई गल नहीं चाहिए तू वह गल कर जी तू जी गद्दारी की साढ़े ना जे हरियाणा लोग इतों तक कहता भी जे साढ़े को जमीन है नहीं अभी पानी करना हाँ हरियाणा के लोग घेरते हैं वो कोई होर नहीं उही लोग जिन्होंने वोटा पा के बनाया से जी मैं मुक्त की गल एक मेरी तो हमेशा गल उत्थे होंगी कि लोग जोड़े भी ने पोलीटल लोग इस तरह के ने मेरे वीरो भैनों थानू सानू बिल्कुल सिरे के बुद्धू समझते हैं योचते हैं भी ये लोगों किसी की 50,000 कीमत है किसी की 2,00,000 कीमत है किसी की 81 कुर्सी कीमत है उन्होंने दे के असं कद भी रला सकते हैं तो जहाँ को दूजा होंगे कि इन्होंने को जो धक्के इन्होंने को बंदूकों इन्होंने को मिलटरी इन्होंने को पुलिस है जो वरते हैं तो जो असं लोग उठ खड़ते हैं फिर ये मलीज इस टाइम तो उन्होंने पुलिस वरतनी भी औखी है मिलटरी वरतनी भी औखी हुई है क्योंकि हाँ क्योंकि हम जो इंटरनेशनल मीडिया ने कवर कर चुकी है ना तो ह्यूमन राइट्स के अगेंस्ट जो वायलेंस पैदा हो गया तो फिर जाने के मोदी तो फिर उन्होंने भजन राह नहीं मिलना मतलब कल भी देखने वाला जो खट्टर रोकने वाले लोग हैं नहीं तो जो पहले जमाने की करती पुलिस डंडे मारती लोगों के कल वो पुलिस है उन्होंने रोकती सी डंडे नहीं सी मारती ध्यान रोकती पी सी कि क्योंकि जेडे असल में सोचने वाली गलत है कि जिन्हें भी लोग असं है ये मुल्क जेडे आनंद पैदा करने वाले लोग भी साढ़े ने जो मिलटरी के बॉर्डर मरते पे ने वह भी साढ़े बच्चे ने मतलब कि जो कुछ चलता पे साडे थ्रू चलता पे सवाल इन्ना आ बे खट्टर खट्टर कहंदे जी तुसी उहनूं खट्टर हां जी खट्टर नूं भजणा पिया सवाल इत्थे मुकदा सी कि एक मुख्यमंत्री हुंदे आ जिहनूं बहुत दूर तो एक आम बंदे नूं खड़ा कर दिता जांदा सी अज उस मुख्यमंत्री दे लागे वो आवाम पहुँच गई आ सो इन्हां दे कन्नां तक ये गल चले जानी चाहीदी आ कि लोग किन्ने अवेयर हो गए कि एक मुख्यमंत्री नूं भी हिलण नहीं दे दिता जा रहा मैं भी जदों आपां शुरू च एक गल प्रोग्राम कीता सी तां एक गल कही सी वी एक राजा सी उह कदी किसे दा न्याणा मार दिंदा कदी किसे दा अक के एक बंदा उठ पिया सी पिछले प्रोग्रामां च कही आ वी कहिंदा मैं तेसा लै के चलां वी मैं उहदा महल जिहड़ा आ ना एक टक तां मारूंगा तोड़न लई फिर उहनां दे विचों होर बहुत लोग सी जिन्हां दे न्याणे मारे सी करदे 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 काफला एडा हो गया वी सारिआं दे हत्थां ते हथियार सी राजे कोल इन्नी फौज भी नहीं सी भी उन्होंने बचा सके वो तेसे नाल फिर उन्होंने महल तोड़े तो राजा भज गया से अज राजा भजन के चांस ये खटकर दे दसते मतलब कि जिधर वो जाना चाहते ना खटर उन्होंने उधर जाने की भी इजाजत लोगों ने नहीं दी है इतने तक गल बन गई मतलब कि देखो जी गल है इन आप जो गल करते हैं भी अज राजा भजन लिए मजबूर हो गया बिल्कुल जोड़ा खटर सरकार है ना एक होर राजे की गल करिए जी चलो आह कर लिए देखो जो लोग लामबंद हो जाए जो तो रेवोल्यूशन आते हैं जो तो लोगों को अपने हकों का पता लग जाए लोग फिर जूझते हैं फिर लोग लड़ते हैं सो जो लड़ते हैं ना लड़ते हैं तो फिर उन्होंने ये पता लगता कि चंगा की है माड़ा की है सो साढ़े दोस्त कौन है मित्र कौन है दुश्मन कौन है दुश्मन कौन है फिर उन्होंने ये नहीं लगता है कि मेरे मूहरे राजा खड़ा जा मेरे मूहरे कोई होर खड़ा है बिल्कुल, बिल्कुल। फिर लोगों को यह महसूस होंगे कि मेरे हकों की गल कित्थे है मेरे हक है जो मेरे टेबल से ज मेरे कुर्सी से ज मेरे मंजे से मेरे बिस्तरे के उत्ते मेरे क्यों नहीं है प्यार दर्शकों हो सकता साड़ी गल सुन के बहुत सारे होर भी प्रेजेंटर ने अपना प्रोग्राम लैके आ जाए वेरी गुड लैके आने उन्होंने मुबारक है जी आयान पर असी अगला प्रोग्राम मनीषा दे बारे करांगे जो जो उस वेले होया सी उन्होंने इतिहासिक गल्लां करके तुहाडे नाल अगले अगले करांगे राजा बड़िंग हाँ तुहाडी गल तो मैं चेता आउंदा वैसे बड़िंग साहब मैं टैलीविजन देखे नहीं सवाल लै लिए सॉरी हाँ जी हाँ जी अमरिंदर सिंह राजा बड़िंग जिहड़े के गिद्दड़बाहा दे एम एल ए ने उन्हां दा एक बड़ा हासो ही आना बयान कह लो जां स्पीच कह लो सामने आई है उन्होंने कहा कि जिहड़े शहीद होणगे इस जो चल रहा इस वेले किसानी घोल उहदे विच जिहड़े भी शहीद होणगे असीं उन्हां लई अरदास करांगे और उन्हां नूं शहीदां नूं नौकरियां देवांगे ते 10-10 लाख रुपया भी देवांगे जे इस देश दे एम एल ए इदां दे होणगे भी एक शहीद होए नूं नौकरी देणगे एक शहीद होए नूं 10 लाख रुपया देणगे जिन्हां दा खुद दा राजा कैप्टन जिहड़ा ये कहिंदा गुटका फड़ के कि मैं नौकरियां देंगा उस देश दा वजूद की होएगा
ਕੁਲਵੰਤ ਜੀ ਉਹ ਦੇਖੋ ਜਿਹੜਾ ਉਹਨੇ ਗੱਲ ਕੀਤੀ ਆ ਹਾਸੋ ਹੀਣੀ ਜੀ ਕਿ ਜਿਹੜੇ ਲੋਕ ਸਾਡੇ ਭਾਈ ਮਿੱਤਰ ਸਾਡੇ ਜਿਹੜੇ ਸ਼ਹੀਦ ਹੋ ਗਏ ਆ ਜੀ ਵੀ ਉਹ ਸ਼ਹੀਦ ਹੋਇਆਂ ਨੂੰ ਅਸੀਂ ਅਰਦਾਸ ਦੋ ਗੱਲਾਂ ਨਿਕਲਦੀਆਂ ਖਾਧਾ ਮਤਲਬ ਕਿ ਖਾਧਾ ਹੋਊਗਾ ਉਸਦਾ ਵੀ ਉਹਨਾਂ ਲੋਕਾਂ ਨੂੰ ਜਾਂ ਤੁਹਾਨੂੰ ਪਤਾ ਨਹੀਂ ਸ਼ਹੀਦ ਦਾ ਮਤਲਬ ਜਾਂ ਸ਼ਹੀਦ ਕੌਣ ਨੇ ਉਹਨੂੰ ਇੱਕ ਇਹ ਭੁਲੇਖਾ ਗੱਲ ਦਾ ਵੀ ਸ਼ਹੀਦ ਕੀ ਹੁੰਦੇ ਆ ਮਰੇ ਜਿਹੜਾ ਲੋਕਾਂ ਨੇ ਮਰਦਾ ਲੜਦਾ ਮਰਦਾ ਉਹਨੂੰ ਸ਼ਹੀਦ ਕਹਿੰਦੇ ਆ ਉਹਨੂੰ ਇਹ ਗੱਲ ਦਾ ਪਤਾ ਨਹੀਂ ਬੰਦਾ ਬੰਦੇ ਮਰ ਚੁੱਕੇ ਨੇ ਵਿਚਾਰੇ ਜਾ ਚੁੱਕੇ ਆ ਜੀ ਅਤੇ ਜਾਂ ਉਹ ਲੋਕ ਉਹਨਾਂ ਦਾ ਇੱਕ ਰਟੇ ਰਟਾਏ ਉਹਨਾਂ ਦੇ ਗੱਲਾਂ ਬਾਤਾਂ ਭਾਸ਼ਣ ਹੁੰਦੇ ਆ ਜਿਸ ਤਰ੍ਹਾਂ ਉਹ ਕਿਤੇ ਵੀ ਸਟੇਜਾਂ 'ਤੇ ਜਾਂਦੇ ਆ ਅਤੇ ਉਹ ਆਹ ਗੱਲਾਂ ਉਹਨਾਂ ਦੇ ਮੂੰਹ ਚੜੀਆਂ ਹੋਈਆਂ ਅਸੀਂ ਨੌਕਰੀਆਂ ਦੇ ਦੇਵਾਂਗੇ ਹਨਾ ਅਤੇ ਅਸੀਂ ਉਹਨਾਂ ਦੇ ਆਹ ਕਰ ਦੇਵਾਂਗੇ ਉਹਨਾਂ ਦੇ ਬੱਚਿਆਂ ਨੂੰ ਘਰ ਬਣਵਾ ਦੇਵਾਂਗੇ ਉਹਨਾਂ ਨੂੰ ਆਹ ਕਰ ਇਹ ਉਹਨਾਂ ਲੋਕਾਂ ਦੇ ਇੱਕ ਬੇਸਿਕ ਗੱਲਾਂ ਆ ਜਿਹੜੀਆਂ ਉਹ ਜਾ ਕੇ ਉਹਨਾਂ ਨੇ ਕਰਨੀਆਂ ਹੁੰਦੀਆਂ ਅਤੇ ਹਾਂ ਉਹਨਾਂ ਵਿੱਚੋਂ ਇਹ ਗੱਲ ਨਿਕਲੀ ਆ ਕਿ ਹੁਣ ਲੋਕ ਤੁਹਾਡੇ ਵਿੱਚ ਇੰਟਰਸਟ ਤੁਹਾਡੇ ਵਿੱਚ ਉਹਨਾਂ ਦਾ ਕੋਈ ਖਿਆਲ ਨਹੀਂ ਥੋੜ੍ਹੇ ਜਿਹੇ ਇੰਟਰਸਟ ਨਹੀਂ ਉਹ ਲੋਕ ਹੈਗੇ ਉਹਨਾਂ ਦੀ ਆਪਣੀਆਂ ਜੋ ਵਿਉਂਤਬੰਦੀਆਂ ਆ ਉਹਨਾਂ ਦੇ ਆਪਣੇ ਜਦੋਂ ਬਣ ਜਾਂਦੇ ਆ ਜਦ ਤੱਕ ਉਹ ਬਣਦੇ ਨਹੀਂ ਉਹ ਤੁਹਾਡੇ ਕੋਲ ਉਦੋਂ ਭੁਲੇਖੇ ਪਾ ਕੇ ਤੁਹਾਡੇ ਕੋਲ ਆਉਂਦੇ ਆ ਅਤੇ ਜਦੋਂ ਬਣ ਗਏ ਉਸ ਤੋਂ ਮਗਰੋਂ ਬਿਲਕੁਲ ਭੁੱਲ ਜਾਂਦੇ ਆ ਕਿ ਤੁਸੀਂ ਕੌਣ ਕੀ ਹੈਗੇ ਤੁਹਾਡੀ ਮੁਸੀਬਤਾਂ ਕੀ ਆ ਤੁਹਾਡੀ ਲੋੜਾਂ ਕੀ ਆ ਉਹਨਾਂ ਨੂੰ ਬਿਲਕੁਲ ਇਗਨੋਰ ਕਰਦੇ ਆ ਉਹਦੇ ਵਿੱਚੋਂ ਇਹ ਗੱਲਾਂ ਉਪਜਦੀਆਂ ਕਿ ਇਹ ਲੋਕ ਸ਼ਹੀਦਾਂ ਨੂੰ ਨੌਕਰੀਆਂ ਦਿਵਾਉਣਗੇ ਲੋਕਾਂ ਸ਼ਹੀਦਾਂ ਦੀ ਸਿਹਤਾਂ ਦਾ ਖਿਆਲ ਰੱਖਣਗੇ ਜੇ ਕਿਤੇ ਥੋੜ੍ਹੇ ਜਿਹੇ ਜ਼ੁਬਾਨ ਦੇ ਵਿੱਚ ਸ਼ਹੀਦਾਂ ਦੇ ਪਰਿਵਾਰਾਂ ਨੂੰ ਪਾ ਲੈਂਦਾ ਤਾਂ ਸ਼ਾਇਦ ਕੋਈ ਗੱਲ ਬਣ ਜਾਂਦੀ ਲੇਕਿਨ ਫਿਰ ਵੀ ਨਹੀਂ ਸੀ ਬਣਨੀ ਕਿਉਂਕਿ ਅਰਦਾਸ ਕਿਹਦੇ ਲਈ ਕਰਾਉਣੀ ਉਹਨੂੰ ਹਾਂਜੀ ਮਤਲਬ ਕਿ ਦੇਖੋ ਇਹਨਾਂ ਨੂੰ ਕੋਈ ਲੈਣਾ ਦੇਣਾ ਨਹੀਂ ਲੋਕਾਂ ਦੇ ਨਾਲ ਇਹ ਲੋਕ ਅੱਜ ਇਹਨਾਂ ਨੂੰ ਪਤਾ ਕਿੱਥੋਂ ਪ੍ਰੋਬਲਮ ਕੀ ਆ ਇਹਨਾਂ ਨੂੰ ਆਪਣੀਆਂ ਕੁਰਸੀਆਂ ਜਾਂਦੀਆਂ ਦਿਸ ਰਹੀਆਂ ਹਨਾ ਕੁਰਸੀਆਂ ਜਦੋਂ ਇਹਨਾਂ ਦੀਆਂ ਜਗੀਰੀਆਂ ਜਗੀਰਦਾਰੀਆਂ ਜਦੋਂ ਇਹਨਾਂ ਦੇ ਮਹਿਲ ਮਨਾਰੇ ਜਦੋਂ ਢਿੱਠਦੇ ਦਿਸਦੇ ਹੋਣ ਨਾ ਕਿਸੇ ਦੇ ਉਦੋਂ ਫਿਰ ਇਹਨਾਂ ਦੇ ਵਿੱਚ ਉਹ ਜਿਹੜੀ ਤੜਪ ਪੈਦਾ ਹੁੰਦੀ ਆ ਅੰਦਰ ਉਹ ਕਿਤੇ ਨਾ ਕਿਤੇ ਬਰਗਲਾਹਟ ਪੈਦਾ ਹੁੰਦੀ ਆ ਫਿਰ ਉਹ ਬਾਹਰ ਆਉਂਦੀ ਆ ਕੁਲਵੰਤ ਜੀ ਬਸ ਇੱਥੇ ਨਹੀਂ ਹੋਈ ਇਸੇ ਰਾਜੇ 'ਤੇ ਨਹੀਂ ਹੋਈ ਕਾਂਗਰਸ ਦਾ ਜਿਹੜਾ MLA ਆ ਗਿੱਦੜਵਾਹਾ ਤੋਂ ਹਾਂਜੀ ਹਾਂਜੀ ਅੱਗੇ ਜਾ ਕੇ ਡਿੰਪੇ ਨੇ ਵੀ ਬਹੁਤ ਕੁਛ ਕੀਤਾ ਇੱਕ ਪੱਤਰ ਔਰਤ ਪੱਤਰਕਾਰ ਦੇ ਨਾਲ ਬਦ ਸਲੂਕੀ ਕੀਤੀ ਉਹ ਵੀ ਦੇਖ ਲਓ ਉਹ ਕੁੜੀ ਪੱਤਰਕਾਰ ਜਿਹੜੀ ਸੀਗੀ ਉਹਦੀ ਇੰਟਰਵਿਊਜ਼ ਕਰ ਰਹੀ ਸੀ ਉਹ ਨਾ ਜੀ ਸਾਨੂੰ ਸਾਰਿਆਂ ਨੂੰ ਪਤਾ ਸੋਸ਼ਲ ਮੀਡੀਆ 'ਤੇ ਕਾਫੀ ਵਾਇਰਲ ਹੋ ਗਈ ਨਿਊਜ਼ ਦੇ ਵਿੱਚ ਵੀ ਆ ਗਈ ਆ ਜੀ ਉਹ ਡਿੰਪਾ ਜਿਹੜਾ ਉਹਦਾ ਨਾਮ ਮੇਰੇ ਖਿਆਲ ਜਸਵੀਰ ਸਿੰਘ ਆ ਗਿੱਲ ਡਿੰਪਾ ਹੈ ਨਾ ਜੀ MP ਆ ਉਹ ਨਾ ਜੀ ਸੋ ਇਹ ਤਕਰੀਬਨ ਖਾਸ ਮਖਾਸ ਇਹ ਮੰਨਿਆ ਜਾਂਦਾ ਕਿ ਬਿੱਟੂ ਦਾ ਜੀ ਰਵਨੀਤ ਬਿੱਟੂ ਜਿਹੜਾ ਹੈ ਨਾ MP ਆ ਨਾ ਸੋ ਉਹਦੀ ਇੰਟਰਵਿਊ ਕਰ ਰਹੀ ਸੀ ਉਹ ਕੁੜੀ ਤਾਂ ਉਹਨੂੰ ਦੇਖੋ ਕਿੱਦਾਂ ਇਹ ਤੂੰ ਤੜੱਕ ਕਰਕੇ ਉਹਦੇ ਨਾਲ ਗੱਲ ਕਰ ਰਿਹਾ ਸੀ ਜਿੱਦਾਂ ਕਿ ਰਿਸਪੈਕਟ ਨਾਂ ਦੀ ਇਹਨਾਂ ਦੇ ਵਿੱਚ ਕੋਈ ਚੀਜ਼ ਹੀ ਨਹੀਂ ਹੈਗੀ ਇਹਨਾਂ ਨੂੰ ਇਉਂ ਲੱਗਦਾ ਕਿ ਦੂਸਰਾ ਜਿਹੜਾ ਮਨੁੱਖ ਆ ਚਾਹੇ ਉਹ ਛੋਟੀ ਏਜ ਦਾ ਉਮਰ ਦਾ ਪਰ ਰਿਸਪੈਕਟ ਤਾਂ ਕਰਨੀ ਹਰ ਇੱਕ ਦੀ ਬਣਦੀ ਆ ਨਾ ਚਾਹੇ ਉਹ ਪ੍ਰੈਸ ਰਿਪੋਰਟਰ ਹੋਵੇ ਚਾਹੇ ਕੋਈ ਗਰੀਬ ਆ ਚਾਹੇ ਕੋਈ ਕਿਸਾਨ ਆ ਚਾਹੇ ਕੋਈ ਵੀ ਆ ਜਦੋਂ ਤੁਹਾਡੇ ਸਾਹਮਣੇ ਖੜਾ ਤਾਂ ਤੁਸੀਂ ਉਹਨੂੰ ਬੋਲਣਾ ਜਿਹੜਾ ਤੁਹਾਡੀ ਲੈਂਗੁਏਜ ਤੁਹਾਡੀ ਕੰਟਰੋਲ ਦੇ ਵਿੱਚ ਹੋਣੀ ਚਾਹੀਦੀ ਹੈ ਸੋ ਇਹਨਾਂ ਨੂੰ ਕੋਈ ਦੇਖੋ ਕਈ ਵਾਰੀ ਤਾਂ ਇਹ ਨਸ਼ੇ ਜਿਹੇ ਜੀ ਹੁੰਦੇ ਜਿੱਦਾਂ ਉਹ ਸਾਫ਼ ਦੱਸਦਾ ਹੁੰਦਾ ਇਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਅਸੀਂ ਬੋਲਦੇ ਕੀ ਹਾਂ ਬਿਲਕੁਲ ਉਹਨੇ ਕੁੜੀ ਨੇ ਇਹ ਵੀ ਕਿਹਾ ਕਿ ਤੁਸੀਂ ਮੈਨੂੰ ਇੱਦਾਂ ਨਾ ਗੱਲ ਕਰੋ ਤੂੰ ਤਾਂ ਕਹਿ ਕੇ ਨਾ ਗੱਲ ਕਰੋ ਉਹਨੇ ਕਿੱਦਾਂ ਬੁਗਲਾਟ ਦੇ ਵਿੱਚ ਉੱਠ ਕੇ ਕਿੱਦਾਂ ਉਹਦਾ ਇੱਕਦਮ ਮਾਈਕ ਫੜ ਲਿਆ ਮਾਈਕ ਫੜਨ ਤੋਂ ਬਾਅਦ ਉਹਦੇ ਵਿੱਚ ਜਿਹੜੀ ਚਿੱਪ ਹੁੰਦੀ ਆ ਰਿਕਾਰਡਿੰਗ ਲਈ ਉਹ ਕੱਢ ਲਈ ਕੈਮਰਾ ਖੋਹ ਲਿਆ ਕੈਮਰਾ ਟੁੱਟ ਵੀ ਗਿਆ ਉਹਨਾਂ ਦਾ ਸ਼ਾਇਦ ਮਾਈਕ ਵੀ ਉਹ ਟੁੱਟ ਗਿਆ ਅਤੇ ਉਹਦੇ ਵਿੱਚੋਂ ਵੀ ਉਹਨਾਂ ਨੇ ਚਿੱਪ ਜਿਹੜੀ ਰਿਕਾਰਡਿੰਗ ਦੀ ਸੀਗੀ ਉਹ ਕੱਢੀ ਉਹਨਾਂ ਨੇ ਕੱਢ ਲਈ ਪਰ ਉਹਨਾਂ ਨੂੰ ਇਹ ਨਹੀਂ ਸੀ ਪਤਾ ਵੀ ਇਹਦੇ ਚਿੱਪ ਤੋਂ ਇਲਾਵਾ ਇੱਕ ਚਿੱਪ ਹੋਰ ਵੀ ਹੁੰਦੀ ਹੈ ਇਹਨਾਂ ਦੀ ਜਿਹੜੀ ਕਿ ਬੈਕਅਪ ਲਈ ਹੁੰਦੀ ਹੈ ਰੱਖੀ ਹੋਈ ਹੈ ਨਾ ਉਹਨਾਂ ਨੇ ਉਹ ਵੀਡੀਓ ਵਾਇਰਲ ਹੋ ਗਈ ਹੁਣ ਦੇਖੋ ਹੁਣ ਉਹ ਮੈਨੂੰ ਲੱਗਦਾ ਵੀ ਮਹੀਨਾ ਦੋ ਮਹੀਨੇ ਤਾਂ ਨਹੀਂ ਉਹ ਕਿਸੇ ਪੱਤਰਕਾਰ ਦੇ ਮੂਹਰੇ ਆਉਂਦੇ ਉਹ ਕਿਉਂਕਿ ਹੁਣ ਜਿਹੜੀ ਉਹਨਾਂ ਦੀ ਬੁਖਲਾਹਟ ਸੀ ਨਾ ਉਹ ਜਿਹੜੀਆਂ ਕੁਰਸੀਆਂ ਜਾਂਦੀਆਂ ਦਿਸਦੀਆਂ ਆ ਉਹ ਮਨਾਰੇ ਜਿਹੜੇ ਟੁੱਟਦੇ ਦਿੰਦੇ ਆ ਨਾ ਜਦੋਂ ਆਪਾਂ ਸੋਚਦੇ ਹਾਂ ਕਿਉਂਕਿ ਬੁਖਲਾਹਟ ਆ ਜਿਹੜੀ ਇਹ ਫਿਰ ਉਹਨਾਂ ਨੂੰ ਇੱਦਾਂ ਦਾ ਫਰਸਟ੍ਰੇਸ਼ਨ ਦੇ ਵਿੱਚ ਪਾ ਰਹੀ ਆ ਬਿਲਕੁਲ ਤੁਸੀਂ ਇਸ ਸਵਾਲ 'ਤੇ ਪਿੱਛੇ ਹੋ ਗਏ ਸੀ ਤੁਸੀਂ ਜਾਣਦੇ ਤਾਂ ਨਹੀਂ ਡਿੰਪੇ ਨੂੰ ਉਹ ਤਾਂ ਫਿਰਦਾ ਹੁੰਦਾ ਸੀ ਸਾਈਕਲਾਂ 'ਤੇ ਅਸਲ ਦੇ ਵਿੱਚ ਕੀ ਆ ਇਹਨਾਂ ਲੋਕਾਂ ਅਸਲ 'ਚ ਇਹ ਲੋਕ ਜਿਹੜੇ ਹੈਗੇ ਆ ਸੱਚੀ ਨਾ ਸਮਝੋ ਮੇਰੇ ਸ਼ਹਿਰ ਦਾ ਅਸਲ 'ਚ ਇੱਥੋਂ ਇਹਨਾਂ ਲੋਕ ਉਹ ਪਤਾ ਲੱਗਦਾ ਵੀ ਇਹਨਾਂ ਲੋਕਾਂ ਲਈ ਡੈਮੋਕ੍ਰੇਸੀ ਦਾ ਮਤਲਬ ਹਿਊਮਨ ਰਾਈਟਸ ਦਾ ਮਤਲਬ ਇਹਨਾਂ ਲੋਕਾਂ ਲਈ ਕੀ ਆ ਇੱਥੋਂ ਇਹਨਾਂ ਦੀ ਇਹਨਾਂ ਲੋਕਾਂ ਦੇ ਬਾਰੇ ਪਤਾ ਲੱਗਦਾ ਕਿ ਲੋਕ ਹਰੇਕ ਨੂੰ ਦੱਬਣਾ ਕੁੱਟ ਕੇ ਕੰਟਰੋਲ ਕਰਨਾ ਚਾਹੁੰਦੇ ਨੇ
तो जो कोई मतलब जी गल पसंद नहीं तो ये लोग उस गल बिल्कुल सुनना नहीं चाहते यही चाहते कि जो कुछ कहने उ सरवण करो जे कोई दूसरा कोई लक कहता उसमें सरवण ना करो। तुम पसंद शब्द वरते दर्शकों भी जी तो इन्हों चंकी लगती है चीज़ मतलब मिनिस्टर जिन्होंने कुर्सियां बहना वो तो ठीक है जो लगता भी ये हूँ ये साढ़े वल नहीं भुगतती ये साढ़े अनुसार नहीं हो रही वो गलत है जिवें भगवंत मान का शराब पीना बहुत रौला पिया भगवंत मान शराब पींदा भगवंत मान शराब पींदा तो जो लाकडाउन होया तो सब तो वध पंजाब दा मुख्यमंत्री कैप्टन अमरिंदर सिंह पिटिया सी कि जे शराब बंद हो गई तो मेरा तो रेवेन्यू नहीं आना तो जे भगवंत तो शराब पी ले माड़ी बाकी बाकी उन्हें देखो ये पता की है शराब कौन नहीं पीते सारी दुनिया पीती है जी तो जे भगवंत मान पी ले तो माड़ी हाँ बंद तो तेरा रेगुलेशन तू कहता मेरा जो मेरा कर विभाग आ वह खा हो रहा खत्म वो शराब ना चलना उदो तो बड़िया टिकटॉक बहुत बड़िया सी जो बेवड़े आ उही सरकार चला रहे हैं बल्कि उसने तुझे देखो भी उन्होंने होर सारा कुछ बंद किया हो उस समय के ठेके खोल दिते से मेरे वीरों को पता रेवेन्यू ना खत्म हाँ रेवेन्यू खत्म हो उन्होंने अपने रेवेन्यू तक उन्होंने अपनी इनकम तक उन्होंने मतलब है सरकार थोड़ी सेहत नाल कोई मतलब नहीं है कि थोड़े असर पैदा उन्होंने लोगों को बिल्कुल नहीं है मतलब बाकी गल भगवंत मान है जो है देखो कोई थोड़ी कई बार थोड़ा बहुत कोई लिमिट तो बहर हों गलत गल हैगी बाकी उदा इंग्लैंड मोर इंग्लैंड एक वो मुल्क है जिथे शराब एना यूरोपियन कंट्री सब तो ज़्यादा पीती जाती है पर यह लोग तरक्की भी कर गए हैं ये तो शराब थोनू ये थोड़ी कहें भी शराब पे के तुम गलत कम करो अपनी घरवाली भैनों भरावान या महल वाले कुटो या गाला कटो यह नहीं कहती शराब चाल जी रेवन्यू है जी रेवन्यू की गल आ रेवन्यू तो पंजाब ने तो खत्म कर लिया अपने देखो जो रेता सी बजरी सी ब्लैक कर दिती ठीक है वह तो इन्होंने अपने चहेत्या ठेके देते रेवन्यू आवे कितों ट्रांसपोर्ट इन्होंने खा ली बिल्कुल सही राइट जी बिजली आइवेटीकरण जा रहे हैं ठीक है ट्रांसपोर्ट का सब तो बड़ा रेवन्यू पेट्रोल बेस जी केबल माफिया ला लो तुम हॉस्पिटल ला लो देखो कि अरे प्राइवेटेशन हो जा रही है उस तो अगर स्कूल आ लो स्कूल प्राइवेटेशन सारी हो गई है ना सो इन्हां कोल सरकारी रेवन्यू तो रहा ही कोई नहीं है तो खजाना तो खाली होना ही होना हूँ जो खजाने खाली दी है रौला भी पाते कई बार आप सुनते हैं ना जो ये खजाना खाली किया कि नहीं बी की आम लोगों ने कर दिता गरीब किसानों ने कर दिता उन्होंने तो दिता ही कुछ नहीं तुसी उन्होंने तो खो रहे हैं तुसी भगवंत मान का एक होर बयान है भी जे खजाना खाली होवे उन्हूं खजाना कदे कहने देखो इन इस तो होर वधिया की हो सकता इन्हां लई कहण लई भी खाली कह दिओ बस कहानी खत्म क्योंकि ना किसी को कुछ देना पवे ना लेना पवे बस कुर्सियां चाहिए इन्हों देखो इन्हों आप नहीं शर्म आती उदा जो आप कही कि एक मॉरल ड्यूटी भी बंदे की होनी चाहिए आ भी जेकर खजाना खाली है तो फिर इस्तीफे दे दौ क्योंकि होर लोग जोड़े आ कि पंजाब दे विच जां पूरे भारत दे विच कि उस योग नहीं है कि वह मिनिस्ट्री चला सकन जो मुख्यमंत्री बन सकन जो एम एल ए जां एम पी बन सकन इहोजा थोड़ी हो सकता है कभी पर यही बार बार इन्हों लोगों इन्हों क्यों यह आ भुखिया भी असी मुख्यमंत्री बनीए असी एम एल ए बनीए तो मुड़ के ये भी कहीए कि साढ़े कोल तुहानू देण लई कुछ नहीं हैगा एक करोड़ 50 लख दे करीब जियो जिहड़े आ सिम बंद होए आ पंजाब दे मेरे कोल इह खबर आ मेरे को पक्का आइडिया नहीं आ कि इस दे नाल कुलवंत जी पिंडां च लोग जिहड़े जियो दे टावर बंद कर रहे आ इहदे नाल की होवेगा देखो आह बहुत वधिया ना जिहड़ा आपां सोशल मीडिया के उत्ते सारिया ने यह आम मीडिया के विच भी देख लिया कि पिंडां दे विच अजकल बाइकआउट कर रहे हैं लोग साढ़े भरा साढ़े साथी मित्र पिंडां दे विच है ना कि जिहड़े जियो दे जिहड़े टावर लगे हुए उन्हां दे स्विच ऑफ कर रहे हैं जां उन्हां नूं कितें कोई लाउण आया सी जिहड़े मिस्त्री आ उह लाउण तों उन्हां नूं रोक दिता गया फिर जी जिहड़ियां सिम सीगियां इंटरनेट दे नाल है ना तो उन्होंने इन्होंने चेंज करवा लिया कन्वर्ट करवा लिया लोगों ने होर वोडाफोन हो गया जां होर जिहड़ियां कंपनियां हैगियां जां एयरटेल हो गई है ना तकरीबन 1.5 करोड़ ते मन्नी जाती है भी 1.5 करोड़ 2 करोड़ चलो वो फिगर है जी वध घट भी हो सकती है ये देखो रेवोल्यूशन दी निशानियां आ जो तो लोग अपने हकों लई खड़े हो गए आ लोगों उन्होंने किसी ने कहा नहीं है कि तुसीं टावर बंद कर दिओ
ਉਹ ਆਪਣੇ ਘਰੋਂ ਆਪ ਨਿਕਲ ਕੇ ਗਏ ਆ ਕਿ ਸਾਨੂੰ ਇਸ ਚੀਜ਼ ਦੀ ਨਹੀਂ ਜ਼ਰੂਰਤ ਹੈਗੀ। ਇਹੀ ਆ ਗੱਲ ਵੀ ਲੋਕਾਂ ਨੂੰ ਚਲੋ ਦੇਰ ਆਏ ਦਰੋਸਤਾ ਹੈ ਜਿੱਦਾਂ ਆਪਾਂ ਨਾ ਪੰਜਾਬੀ 'ਚ ਕਹਿੰਦੇ ਹੁੰਦੇ ਹਾਂ, ਵੀ ਉਹਨਾਂ ਨੂੰ ਆਪਣੇ ਹੱਕਾਂ ਦਾ ਪਤਾ ਲੱਗਣ ਲੱਗ ਗਿਆ ਕਿ ਸਾਡੇ ਹੱਕ ਕੀ ਨੇ। ਕਈ ਪਿੰਡਾਂ ਦੇ ਵਿੱਚੋਂ ਤਾਂ ਇੱਥੋਂ ਤੱਕ ਜਿਹੜੀਆਂ ਰਾਮਦੇਵ ਦੀਆਂ ਗੱਡੀਆਂ ਆ ਨਾ ਸਮਾਨ ਵੇਚਣ ਆਉਂਦੀਆਂ ਆ, ਉਹ ਵੈਨਾਂ ਦੇ ਵਿੱਚ ਸਮਾਨ ਵੇਚਣ ਆਉਂਦੇ ਪਿੰਡਾਂ ਦੇ ਵਿੱਚ, ਉਹਨਾਂ ਨੂੰ ਰੋਕ ਦਿੱਤਾ ਗਿਆ ਵੀ ਦੁਬਾਰਾ ਤੁਸੀਂ ਸਾਡੇ ਪਿੰਡ ਦੇ ਵਿੱਚ ਮੁੜ ਕੇ ਆਏ ਆ ਤਾਂ ਦੇਖ ਲਿਓ ਵੀ ਹੁਣ ਤੁਸੀਂ ਭਲੀ ਭਾਂਤੀ, ਤੁਹਾਨੂੰ ਬੜੇ ਪਿਆਰ ਸਤਿਕਾਰ ਦੇ ਨਾਲ ਕਹਿੰਦੇ ਹਾਂ ਕਿ ਤੁਸੀਂ ਆਪਣੇ ਜਾਓ ਅਤੇ ਸਾਡੇ ਜਿਹੜੇ ਪਿੰਡ ਦੇ ਵਿੱਚ ਆ ਤੁਸੀਂ ਦੁਬਾਰਾ ਨਹੀਂ ਆਉਣਾ। ਸੋ ਇਹ ਦੇਖੋ ਜਿਹੜਾ ਰੈਵੋਲਿਊਸ਼ਨ ਆ ਇਹ ਕਿੱਦਾਂ ਇਹ ਜ਼ੋਰ ਫੜਿਆ, ਇਹਨੇ ਕਿੱਦਾਂ ਲੋਕ ਹਜ਼ਾਰਾਂ ਦੇ ਗਿਣਤੀ 'ਚ ਪਹਿਲਾਂ ਸ਼ੁਰੂ ਹੋਏ ਹਜ਼ਾਰਾਂ ਤੋਂ ਹੁਣ ਲੱਖਾਂ ਦੀ ਗਿਣਤੀ ਦੇ ਵਿੱਚ ਆ ਗਏ ਲੋਕ, ਹੈ ਨਾ, ਸਾਰੀਆਂ ਸਟੇਟਾਂ ਦੇ ਵਿੱਚੋਂ ਲੋਕਾਂ ਨੂੰ ਆਪਣੇ ਹੱਕਾਂ ਦੀ ਗੱਲ ਪਤਾ ਲੱਗਣ ਲੱਗ ਪਈ। ਖੇਤੀ ਦੇ ਨਾਲ ਸੰਬੰਧਿਤ ਭਾਵੇਂ ਇਹ ਜ਼ਰੂਰੀ ਨਹੀਂ ਹੈਗਾ, ਕਿਉਂਕਿ ਦੇਸ਼ ਦੀ 60% ਜਿਹੜੀ ਆਬਾਦੀ ਆ ਉਹ ਖੇਤੀ 'ਤੇ ਨਿਰਭਰ ਆ। ਤੁਸੀਂ ਇਹ ਦੇਖੋ ਕਿ 60% ਲੋਕਾਂ ਨੂੰ ਜੇ 135 ਕਰੋੜ ਦੀ ਆਬਾਦੀ ਆ ਪੂਰੇ ਭਾਰਤ ਦੀ, ਤਾਂ ਉਹਦੇ ਵਿੱਚੋਂ 80 ਕਰੋੜ ਨੂੰ ਇਹਨੂੰ ਮੰਨ ਕੇ ਚੱਲੋ ਵੀ 80 ਕਰੋੜ ਲੋਕਾਂ ਨੂੰ ਕਾਰਪੋਰੇਟ ਨੂੰ ਦੇਣ ਜਾ ਰਹੇ ਆ ਮੋਦੀ ਹੁਣੀ ਇਸ ਬਿੱਲਾਂ ਦੇ ਅਕੋਰਡਿੰਗਲੀ ਆਪਾਂ ਸੋਚੀਏ ਜੀ, ਹੈ ਨਾ। ਜਿਹੜੇ 80 ਕਰੋੜ ਲੋਕ ਆ ਉਹਨਾਂ ਨੂੰ ਸਮਝ ਲਓ ਕਿ ਇੱਕ ਕਿਸਮ ਦਾ ਵੇਚਿਆ ਜਾ ਰਿਹਾ, ਹੈ ਨਾ, ਵੀ ਤੁਸੀਂ ਬਸ ਇਹਨਾਂ ਦੇ ਅੰਡਰ ਰਹਿ ਕੇ ਕੰਮ ਕਰਨਾ, ਇਹ ਜੋ ਕਹਿਣਗੇ ਉਹ ਬੀਜਣਾ ਤੁਸੀਂ, ਜੋ ਇਹ ਕਹਿਣਗੇ ਤਾਂ ਜਿੱਥੇ ਕਹਿਣਗੇ ਕੰਮ ਕਰਨਾ ਤੁਸੀਂ। ਦੇਖੋ ਚਾਹਲ ਜੀ, ਬਹੁਤ ਵੱਡੇ ਨੁਕਸਾਨ ਹੋਣ ਜਾ ਰਹੇ ਆ ਜੇਕਰ ਇਹ ਪਾਸ ਹੋ ਗਏ, ਪਾਸ ਤਾਂ ਹੋਏ ਹੋ ਆ ਪਰ ਜੇ ਲਾਗੂ ਹੋ ਜਾਂਦੇ ਆ, ਹੈ ਨਾ, ਬਹੁਤ ਵੱਡੇ ਨੁਕਸਾਨ ਹੋਣੇ। ਨੁਕਸਾਨ ਕਿਵੇਂ ਹੋਣੇ ਨੇ ਉਹ ਮੈਂ ਤੁਹਾਨੂੰ ਦੱਸਦਾ ਵੀ ਪਿੰਡਾਂ ਦੇ ਵਿੱਚੋਂ ਪਿੰਡ ਖਾਲੀ ਹੋ ਜਾਣੇ ਨੇ, ਸ਼ਹਿਰਾਂ ਦੇ ਵਿੱਚ ਵੱਲ ਨੂੰ ਲੋਕਾਂ ਨੇ ਕੂਚ ਕਰਨ ਲੱਗ ਜਾਣਾ ਕਿਉਂਕਿ ਲੇਬਰ ਸਸਤੀ ਹੋ ਜਾਣੀ ਆ। ਪਿੰਡਾਂ ਦੇ ਵਿੱਚ ਜਿਹੜੀ ਮਸ਼ੀਨਰੀ ਦੇ ਨਾਲ ਜਿਹੜੀ ਖੇਤੀ ਆ ਉਹ ਫਿਰ ਹੋਣ ਲੱਗ ਜਾਣੀ ਆ। ਇਹ ਲੇਬਰ ਸਸਤੀ ਕਰਨ ਲਈ, ਕਾਰਪੋਰੇਟਾਂ ਨੂੰ ਹੋਰ ਲੇਬਰ ਸਸਤੀ ਦੇਣ ਲਈ, ਜਿਹੜੇ ਪਿੰਡਾਂ 'ਚ ਲੋਕ ਰਹਿੰਦੇ ਆ ਜਦੋਂ ਉਹਨਾਂ ਕੋਲ ਕੰਮ ਕਾਜ ਨਹੀਂ ਮਿਲਣਾ, ਉਹਨਾਂ ਨੂੰ ਲੱਭਣਾ ਨਹੀਂ ਕੰਮ ਕਾਜ, ਫਿਰ ਉਹ ਸ਼ਹਿਰਾਂ 'ਚ ਕੂਚ ਕਰਨਗੇ। ਸ਼ਹਿਰਾਂ ਦੇ ਵਿੱਚ ਇੰਡਸਟਰੀ ਦੇ ਲਈ ਸਸਤੀ ਲੇਬਰ ਮਿਲੂਗੀ। ਸੋ ਉਹਨਾਂ ਦੇ ਬਹੁਤ ਵੱਡੇ ਵੱਡੇ ਏਜੰਡੇ ਆ ਇਹ, ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਨੂੰ ਗੁਲਾਮ ਕਿੱਦਾਂ ਕਰਨਾ। ਸੋਸ਼ਲ ਮੀਡੀਆ ਦੀ ਤੁਸੀਂ ਗੱਲ ਕੀਤੀ ਹੈ ਵੀ ਸੋਸ਼ਲ ਮੀਡੀਆ 'ਤੇ ਬਹੁਤ ਕੁਝ ਦਿਖਾਇਆ ਜਾ ਰਿਹਾ, ਕਿਸੇ ਸਮੇਂ ਕੋਈ ਟਾਈਮ ਇੱਦਾਂ ਦਾ ਵੀ ਆ ਸਕਦਾ ਕਿਉਂਕਿ ਜਿਹੜਾ ਕੁਲਵੰਤ ਜੀ ਭਗਵੰਤ ਜੀ ਜਿਹੜਾ ਸੋਸ਼ਲ ਮੀਡੀਆ ਉਹ ਸਰਕਾਰ ਦੇ ਹੱਥ ਆ, ਕਿਸੇ ਨਾ ਕਿਸੇ ਵੇਲੇ ਵੀ ਉਹ ਬੰਦ ਕਰ ਸਕਦਾ। ਇਸ ਕਿਸਾਨੀ ਅੰਦੋਲਨ 'ਚ ਇੱਕ ਗੱਲ ਬੜੀ ਵਧੀਆ ਦੇਖਣ ਨੂੰ ਮਿਲੀ ਆ ਵੀ ਜੇ ਸੋਸ਼ਲ ਮੀਡੀਆ ਬੰਦ ਵੀ ਹੋ ਜਾਏ ਤਾਂ ਉਹਨਾਂ ਨੇ ਇੱਕ ਟਰਾਲੀ ਟਾਈਮ ਨਾਂ ਦਾ ਨਿਊਜ਼ ਪੇਪਰ ਕੱਢਿਆ ਤਾਂ ਕਿ ਉਹ ਆਪਣੀ ਗੱਲ ਜਿਹੜੀ ਆ ਲੋਕਾਂ 'ਚ ਕਰ ਸਕਣ। ਅਸਲ ਦੇ ਵਿੱਚ ਮੈਂ ਇੱਕ ਗੱਲ ਹੋਰ ਵੀ ਦੱਸਦਾ, ਮਾਫ਼ ਕਰਨਾ ਤੁਸੀਂ ਇੱਥੇ ਰੇਟ ਕਰਿਓ, ਵੀ ਦੁਨੀਆ ਦੇ ਵਿੱਚ ਭਾਵੇਂ ਜਿੰਨਾ ਮਰਜ਼ੀ ਸੋਸ਼ਲ ਮੀਡੀਆ ਆ ਜਾਏ ਲੇਕਿਨ ਪ੍ਰਿੰਟ ਮੀਡੀਆ ਹਮੇਸ਼ਾ ਜਿੰਦਾ ਰਹੂਗਾ। ਕਾਰਨ ਇਹ ਆ ਵੀ ਪ੍ਰਿੰਟ ਮੀਡੀਆ ਉਹ ਚੀਜ਼ ਹੁੰਦੀ ਆ ਜਦੋਂ ਕਹਿੰਦੇ ਵੀ ਤੂੰ ਕਿੱਥੋਂ ਪੜ੍ਹਿਆ, ਹਜੇ ਇਹ ਆਦਤ ਨਹੀਂ ਵੀ ਤੂੰ ਕਿੱਥੋਂ ਸੁਣਿਆ ਜਾਂ ਕਿਹੜੇ ਫੇਸਬੁੱਕ ਦੀ ਖਬਰ, ਸੋਸ਼ਲ ਮੀਡੀਆ ਦੀ ਖਬਰ 'ਤੇ ਇਤਬਾਰ ਨਹੀਂ ਕੀਤਾ ਜਾ ਸਕਦਾ ਲੇਕਿਨ ਲਿਖੀ ਹੋਈ ਗੱਲ 'ਤੇ ਇਤਬਾਰ ਕੀਤਾ ਜਾ ਸਕਦਾ। ਜੀ ਹਾਂ, ਅਸਲ ਦੇ ਵਿੱਚ ਜਦੋਂ ਉੱਥੇ ਇਹ ਟਰਾਲੀ ਨਿਊਜ਼ ਆ ਉਹਦਾ ਜਿਹੜਾ ਮੁੱਖ ਬੰਦ ਹੁੰਦਾ ਥੱਲੇ, ਜੜਾਂਗੇ ਅਤੇ ਲੜਾਂਗੇ। ਜੀ ਬਹੁਤ ਸੋਹਣੀ ਉਹਨਾਂ ਨੇ ਗੱਲ ਲਿਖੀ ਆ ਬਈ ਅਸੀਂ ਇਸ ਤਰ੍ਹਾਂ ਨਹੀਂ ਹੈ ਵੀ ਜੇ ਤੁਸੀਂ ਸਾਨੂੰ ਕੁੱਟ ਕੇ ਭਜਾ ਦਿਓਗੇ। ਅਤੇ ਉਹਦੇ ਵਿੱਚ ਜਿਹੜਾ ਅਸਲ 'ਚ ਉੱਥੇ ਕੀ ਸੀਗਾ, ਜਿਹੜੀ ਖਬਰਾਂ ਸੀਗੀਆਂ ਬਹੁਤ ਸਾਰੀਆਂ ਖਬਰਾਂ ਗਲਤ ਫੈਲਾਈਆਂ ਜਾ ਰਹੀਆਂ ਸੀਗੀਆਂ ਅਤੇ ਲੋਕਾਂ ਨੂੰ ਕੁਛ ਨਹੀਂ ਸੀ ਪਤਾ ਲੱਗਦਾ, ਜਿਹੜੇ ਉੱਥੇ ਲੋਕ ਸੀਗੇ ਆਪ ਬੈਠੇ ਨੇ ਉਹਨਾਂ ਲਈ ਅਤੇ ਬਾਹਰ ਲੋਕਾਂ ਨੂੰ ਸਹੀ ਖਬਰ ਦਾ ਪਤਾ ਨਹੀਂ ਲੱਗਦਾ। ਉਸ ਨੂੰ ਮੱਦੇਨਜ਼ਰ ਰੱਖਦੇ ਉੱਥੇ ਦੇ ਨੌਜਵਾਨਾਂ ਨੇ ਇਸ 'ਚ ਕੰਮ ਸ਼ੁਰੂ ਕੀਤਾ ਆ ਕਿ ਜਿਹੜਾ ਸਾਨੂੰ ਜਿਹੜੇ ਅਸੀਂ ਆਪ ਇੱਥੇ ਹੈਗੇ ਹਾਂ ਅਤੇ ਜਾਂ ਜਿਹੜੇ ਬਾਹਰ ਲੋਕ ਹੈਗੇ ਨੇ ਉਹਨਾਂ ਤੱਕ ਸਾਡੀ ਜਿਹੜੀ ਸਹੀ ਗੱਲ ਆ ਉਹ ਪਹੁੰਚਣੀ ਚਾਹੀਦੀ ਆ, ਕਿਉਂਕਿ ਜਿਹੜਾ ਗੋਦੀ ਮੀਡੀਆ ਅਤੇ ਜਾਂ ਸਾਡੇ ਆਪਣੇ ਖੁਦਗਰਜ਼ੀਆਂ ਦੇ ਮਾਰੇ ਹੋਏ ਮੀਡੀਆ ਜਿਹੜਾ ਹੈਗਾ ਆ ਉਹ ਜਿਹੜੀ ਮੂਵਮੈਂਟ ਆ ਉਸ ਨੂੰ ਗਲਤ ਤਰੀਕੇ ਨਾਲ ਪੇਸ਼ ਕਰਦੇ ਆ, ਆਪਣੇ ਪੱਖ ਨਾਲ ਪੇਸ਼ ਕਰਦੇ ਆ, ਆਪਣੇ ਆਪਣੇ ਕੈਂਪ ਦਿਖਾਉਂਦੇ ਆ, ਆਪਣੀ ਆਪਣੀਆਂ ਜਿਹੜੀਆਂ ਉਹਨਾਂ ਦੀਆਂ ਜਿੱਥੇ ਉਹਨਾਂ ਦੀਆਂ ਸਟੇਜਾਂ ਲੱਗੀਆਂ ਉਹ ਦਿਖਾਉਂਦੇ ਪਏ ਨੇ, ਅਸਲੀ ਘੋਲ ਕੀ ਆ ਉਸ ਤੋਂ ਦੂਰ ਰੱਖਣ ਦੀ ਕੋਸ਼ਿਸ਼ ਕਰਦੇ ਨੇ, ਲੋਕਾਂ ਨੂੰ ਗੁੰਮਰਾਹ ਕਰਦੇ ਨੇ। ਉਸ 'ਚੋਂ ਇਹ ਟਰਾਲੀ ਨਿਊਜ਼ ਅਸਲ 'ਚ ਵਿੱਚ ਇਹ ਪੈਦਾ ਹੋਇਆ ਆ ਅਤੇ ਉਸ ਜਿਹੜਾ ਇਹ ਸਹੀ ਨਿਊਜ਼ ਆ ਇਹ ਮੈਂ ਇੰਨਾ ਕਹਿ ਸਕਦਾ ਇੱਕ ਜ਼ਿੰਮੇਵਾਰ ਦੇ ਸਿਰ ਦੇ ਵੀ ਕਿ ਉਹ ਇਹ ਲੋਕ ਅਸਲ ਦੇ ਵਿੱਚ ਤੁਹਾਨੂੰ ਉਹ ਸਹੀ ਨਿਊਜ਼, ਤੁਸੀਂ ਕੀ ਸਹੀ ਨਿਊਜ਼ ਦਊਗਾ, ਟਰਾਲੀ ਨਿਊਜ਼ ਹੈ ਸਹੀ ਨਿਊਜ਼ ਦਊਗਾ। ਗਦਰ ਦੀ ਨਿਸ਼ਾਨੀ, ਇੱਕ ਡੇਢ ਮਿੰਟ ਦਾ ਆਪਾਂ ਕਰਾਂਗੇ, ਗਦਰ ਦੀ ਨਿਸ਼ਾਨੀ ਆ। ਦੇਖੋ ਗਦਰੀ ਬਾਬਿਆਂ ਨੇ, ਮੈਂ ਕਹਿੰਦਾ ਇਹ ਭਵੰਤ ਜੀ ਹੋਰ ਜ਼ਿਆਦਾ ਵਿਸਤਾਰ ਨਾਲ ਦੱਸਣਗੇ ਕਿ ਕਿੱਦਾਂ ਉਦੋਂ ਸ਼ੁਰੂ ਹੋਇਆ ਸੀਗਾ, ਗਦਰੀ ਬਾਬਿਆਂ ਨੇ ਕਿੱਦਾਂ ਇਹ ਸ਼ੁਰੂ ਕੀਤਾ ਸੀ ਜਦੋਂ, ਹੈ ਨਾ, ਮੈਗਜ਼ੀਨ। ਤੁਹਾਡੇ ਕੋਲ ਡੇਢ ਮਿੰਟ ਆ ਜੀ। ਅਸਲ ਦੇ ਵਿੱਚ ਜਿਹੜਾ ਲੋਕਾਂ ਨੂੰ ਗੱਲ ਸਮਝਾਉਣ ਲਈ ਤੁਹਾਨੂੰ ਕੁਝ ਦੱਸਣਾ ਪੈਂਦਾ, ਅੱਜ ਕੱਲ੍ਹ ਤਾਂ ਚਲੋ ਸੋਸ਼ਲ ਮੀਡੀਆ 'ਤੇ ਕਰਦੇ ਹਾਂ, ਗਦਰ ਉਸ ਟਾਈਮ ਦੇ ਵਿੱਚ ਜਿਸ ਤਰ੍ਹਾਂ ਇਹਨਾਂ ਨੇ ਟਰਾਲੀ ਨਿਊਜ਼ ਕੱਢਿਆ ਆਪਣੇ ਜੋ ਸਹੀ ਨਿਊਜ਼ ਆ ਉਹ ਲੋਕਾਂ ਜਾਵੇ, ਗਦਰੀ ਬਾਬਿਆਂ ਨੇ ਵੀ ਜਦੋਂ ਉੱਥੇ ਅਮੈਰੀਕਾ ਦੇ ਵਿੱਚ ਸੰਸਕ੍ਰਿਤ ਦੇ ਵਿੱਚ ਉਦੋਂ ਆਪਣੀ ਗੱਲ ਸਮਝਾਉਣੀ ਲੋਕਾਂ ਨੂੰ ਅਸਲ ਕੀ ਚਾਹੁੰਦੇ ਆ, ਉਹਨਾਂ ਨੇ ਉਦੋਂ ਗਦਰ
पेपर कढ़िया सीगा ते जिहदी कि वो बिल्कुल जिहड़ी गल्लां चाहुंदे सी वो गदर दे विच सी उहनां दे वी असीं की चाहुंदे आ किस तरह का इंडिया चाहुंदे आ किस तरह का भारत चाहुंदे आ उहनां लोकां नूं दस्सिया सीगा असल दे विच ते इह उह जिहड़ा गदर जिहड़ा पेपर सीगा जिहड़ा अखबार सी ਉਹਨੂੰ ਉਹਦੀ ਬਹੁਤ ਉਹਦੇ ਨਾਲ ਰਿਲੇਟਡ ਮਤਲਬ ਕਿ ਪ੍ਰੋਗਰਾਮ ਕੀਤਾ ਜਾ ਸਕਦਾ ਵੀ ਉਹਦੇ ਵਿੱਚ ਕਿਸ ਤਰ੍ਹਾਂ ਲੋਕ ਵੰਡਣ ਜਾਂਦੇ ਰਹੇ ਆ ਕਿਸ ਤਰ੍ਹਾਂ ਰਿਸਕ ਲਿਆ ਲੋਕਾਂ ਨੇ ਉੱਥੇ ਅਮਰੀਕਾ ਦੇ ਵਿੱਚ ਅਤੇ ਇੰਡੀਆ ਦੇ ਵਿੱਚ ਕਿਸ ਤਰ੍ਹਾਂ ਉਹਨਾਂ ਨੇ ਬਾਅਦ ਦੇ ਵਿੱਚ ਕਿਰਤੀ ਪਾਰਟੀ ਦੇ ਹੁੰਦੇ ਜਾਂ ਉਹ ਬਹੁਤ ਵੱਡੀ ਚੀਜ਼ ਹੈ ਲਿਖੀ ਪਿਆਰ ਦਰਸ਼ਕੋ ਇੱਕ ਮਹੀਨੇ ਦਾ ਪ੍ਰੋਗਰਾਮ ਇਹ ਵਾਰਸ ਪੰਜਾਬ ਦੇ ਅਸੀਂ ਲੈ ਕੇ ਆਵਾਂਗੇ ਉਹ ਮਹੀਨੇ 'ਚ ਇੱਕ ਵਾਰੀ ਕਰਿਆ ਕਰਾਂਗੇ ਉਹਦੇ ਵਿੱਚ ਫਿਰ ਇੱਦਾਂ ਦੀਆਂ ਗੱਲਾਂ ਵੀ ਕਰਾਂਗੇ ਉਦੋਂ ਕੀ ਹੋਇਆ ਸੀ ਉਦੋਂ ਕੀ ਹੋਇਆ ਸੀ ਉਹਦੇ 'ਚ ਖਬਰਾਂ ਹੁਣ ਨਹੀਂ ਹੋਣਗੀਆਂ ਪਿਛਲੇ ਇਤਿਹਾਸ ਨਾਲ ਸੰਬੰਧਿਤ ਲੋਕ ਜਿਨ੍ਹਾਂ ਨੇ ਤਰੱਕੀ ਕੀਤੀ ਉਹਨਾਂ ਬਾਰੇ ਗੱਲ ਹੋਊਗੀ मैं दस रहा कि न्यूज़ जड़ा आ न्यूज़ पेपर आदि एक अपनी महानता हमेशा रहेगी जिनी देर लिखती चीज़ नहीं सामने आएगी जोड़ा सुन का रस है ना कन्ना का रस वो छेती अटैक करता जानी छेती असं उन्होंने मन लिया सुनते हैं लेकिन उन्होंने भुलते भी उन्नी छेती हैं लेकिन जी पढ़ी हुई चीज़ है ना जो तो लिखी हुई पढ़ के उत्ते अमल वो बहुत साल तक याद रही जी सुनी जाती गल वो छेती भुल जाती है जी पढ़ी जाती वो काफ़ी देर तक याद रही है सो इसलिए लिखत जी कदे भी मरती नहीं न्यूज़ पेपर जदों भी छप जाते वो सदियों तक पे रेंदे ने किताबा सदियों तक पेंदियाँ किताबा लाइब्रेरी पियाँ तरक्की कर दें क्योंकि इतिहास दसदिया ने पिछला की होया अगला जोड़ा आने वाला इतिहास होर दसया जाता इस तरह तरक्की कर दें प्यार दर्शकों जिमें करोना की पहला असं गल की साडा मकसद सू डरा नहीं समझा सी ख्याल रखना अपना जिस तरह सरकार कह रही है उस तरह चलना है जिंदगी बड़ी कीमती है यदा बिल्कुल जिमें जिन्ना जी सकते वधिया तरीके जीनी चाहिए आ सो अपने हाथ पैर जिदा भी दस्या उस हिसाब न यूज़ करो मास्क नू करो जा जो भी सरकार दियां हदायतां उन्हूं ध्यान च रखो और जिहड़ा पंजाब दे विच जो घोल चल रहा उहदे लई तुसीं अपना टाइम कढ के उहदे किसे भी तरीके उहदी हैल्प करो भावें हाँ दा नारा घर बैठे मारो जां यूट्यूब ते जां जिथे भी तुहाडा मन चलदा मारो अगला प्रोग्राम साडा मनीषा बारे होएगा इस दे नाल ही अज दा प्रोग्राम बहुत मेहरबानी भगवंत जी ते कुलवंत जी अज दा प्रोग्राम इत्थे ही समाप्त हुंदा सारयां नूं जय गुरदेव जय जय बहुत सारे ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ